ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਰਦਲ ਵਿੱਚ ਸੁਭਾਏਮਾਨ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਨੇ ਗੁਰੂ ਚਰਨਾਂ ਵਿੱਚ ਪਹੁੰਚ ਕੇ ਨਮਸਕਾਰ ਕਰਕੇ ਆਪਣਾ ਜੀਵਨ ਸਫਲ ਕੀਤਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ ਜਪਜੀ ਸਾਹਿਬ ਦੀ ਦੂਸਰੀ ਪੌੜੀ ਜੋ ਅੱਜ ਵਿਆਖਿਆ ਅਧੀਨ ਹੈ, ਆਪ ਜੀ ਨੇ ਪਾਠ ਸਰਵਣ ਕੀਤਾ। ਸਤਿਗੁਰਾਂ ਨੇ ਇਸ ਪਾਵਨ ਪਵਿੱਤਰ ਬਾਣੀ ਵਿੱਚ ਪੌੜੀ ਅੰਦਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਇੱਥੇ ਸੰਸਾਰ ਵਿੱਚ ਜੋ ਕੁਝ ਬਣਿਆ ਹੈ, ਸਿਰਜਿਆ ਗਿਆ ਹੈ, ਔਰ ਜਿਸ ਢੰਗ ਨਾਲ ਇਹ ਸੰਸਾਰ ਚੱਲਦਾ ਹੈ, ਇਹ ਸਭ ਕੁਝ ਉਹਦੇ ਹੁਕਮ ਦੇ ਅੰਦਰ ਹੈ। ਹੁਕਮ ਦੁਆਰਾ ਸਾਰੇ ਸਰੀਰ ਆਕਾਰ ਬਣਦੇ ਨੇ, ਹੁਕਮ ਦੁਆਰਾ ਹੀ ਫਿਰ ਉਹਨਾਂ ਵਿੱਚ ਜਿੰਦ ਪਾਈ ਜਾਂਦੀ ਹੈ, ਹੁਕਮ ਦੁਆਰਾ ਹੀ ਜੀਵਾਂ ਨੂੰ ਵਡਿਆਈ ਮਿਲਦੀ ਹੈ। ਪਰ ਇਸ ਹੁਕਮ ਨੂੰ ਕਦੀ ਕਿਹਾ ਨਹੀਂ ਜਾ ਸਕਦਾ। ਫਿਰ ਜਿਹੜੇ ਆਕਾਰ ਬਣਦੇ ਨੇ, ਸਰੀਰ ਬਣਦੇ ਨੇ, ਉਹਨਾਂ ਵਿੱਚ ਕੁਝ ਲੋਕ ਉੱਤਮ ਸੰਗਤ ਕਰਕੇ ਉੱਤਮ ਕਰਮ ਕਰਦੇ ਨੇ, ਜਿਸ ਦਾ ਫਲ ਉਹਨਾਂ ਨੂੰ ਉੱਚਾ ਜੀਵਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕੁਝ ਲੋਕ ਨੀਚ ਸੰਗਤ ਕਰਕੇ ਨੀਚ ਕਰਮਾਂ ਵਿੱਚ ਪ੍ਰਵਿਰਤ ਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਨੀਵਾਂ ਜੀਵਨ ਦੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਇਹ ਦੁੱਖ ਅਤੇ ਸੁੱਖ ਜਿਹੜੇ ਮਨੁੱਖ ਕਰਮ ਕਰਦਾ ਹੈ, ਹੁਕਮ ਦੀ ਇੱਕ ਅਦ੍ਰਿਸ਼ਟ ਕਲਮ ਉਸ ਨੂੰ ਲਿਖ ਲੈਂਦੀ ਹੈ, ਔਰ ਫਿਰ ਉਹਦਾ ਭੁਗਤਾਨ ਵੀ ਹੁਕਮ ਦੁਆਰਾ ਕੀਤਾ ਜਾਂਦਾ। ਫਿਰ ਜਿਹੜੇ ਸ਼ੁਭ ਸੰਗਤ ਵੱਲ ਤੁਰਦੇ ਨੇ, ਉਹਨਾਂ ਨੂੰ ਹੁਕਮ ਦੁਆਰਾ ਪਰਮਾਤਮਾ ਦੀ ਬਖਸ਼ੀਸ਼ ਮਿਲਦੀ ਹੈ, ਕਿਰਪਾ ਮਿਲਦੀ ਹੈ। ਅਤੇ ਜਿਹੜੇ ਕੁਸੰਗਤ ਦਾ ਸ਼ਿਕਾਰ ਬਣਦੇ ਨੇ, ਉਹ ਹੁਕਮ ਦੁਆਰਾ ਹੀ ਵਾਰ ਵਾਰ ਪਵਾਏ ਜਾਂਦੇ ਨੇ। ਸਭ ਕੁਝ ਇੱਥੇ ਉਸ ਹੁਕਮ ਦੁਆਰਾ ਹੀ ਚੱਲ ਰਿਹਾ ਹੈ। ਜਿਸ ਮਨੁੱਖ ਦਾ ਮਨ ਨਾਮ ਵਿੱਚ ਜੁੜ ਜਾਂਦਾ ਹੈ, ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਇਸ ਧਰਤੀ 'ਤੇ ਜੋ ਵੀ ਵਾਪਰ ਰਿਹਾ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਹੈ। ਸਾਰੇ ਸੰਸਾਰ ਦੇ ਉੱਤਮ ਔਰ ਨੀਚ ਲੋਕਾਂ ਨੂੰ ਵੇਖ ਕੇ ਵੀ ਉਸ ਦਾ ਮਨ ਕਦੀ ਵੀ ਅੰਦਰੋਂ ਕਲਪਦਾ ਨਹੀਂ, ਤੜਫਦਾ ਨਹੀਂ, ਉਹ ਕਦੀ ਵੀ ਨਿੰਦਿਆ ਦੇ ਭਾਵ ਵਿੱਚ ਨਹੀਂ ਜਾਂਦਾ, ਔਰ ਸਦਾ ਉਹਦੇ ਹੁਕਮ ਵਿੱਚ ਵਰਤਦੇ ਹੋਏ ਇਸ ਕਾਇਨਾਤ ਨੂੰ ਦੇਖ ਲੈਂਦਾ ਹੈ। ਜਿਹੜਾ ਇਸ ਹੁਕਮ ਨੂੰ ਬੁੱਝ ਲੈਂਦਾ ਹੈ, ਫਿਰ ਉਹ ਕਦੀ ਵੀ ਹਉਮੈ ਭਰੀਆਂ ਗੱਲਾਂ ਨਹੀਂ ਕਰਦਾ, ਭਾਵ ਉਸ ਪਰਮਾਤਮਾ ਦੇ ਹੁਕਮ ਨਾਲ ਮਿਲ ਕੇ ਜਿਉਣ ਦੀ ਜੁਗਤ ਔਰ ਜਾਚ ਉਹਦੇ ਜੀਵਨ ਵਿੱਚ ਆ ਜਾਂਦੀ ਹੈ। ਇਸ ਪੌੜੀ ਦੇ ਅੰਦਰ ਸਭ ਤੋਂ ਪਹਿਲਾਂ ਹਜ਼ੂਰ ਨੇ ਕਿਰਪਾ ਕੀਤੀ ਕਿ ਹੁਕਮ ਨੂੰ ਬੁੱਝਣਾ ਅਤਿ ਜ਼ਰੂਰੀ ਹੈ।
दो तरह का जीवन है। एक जीवन है असी अपने मन की दुनिया में जीने, जदों मन नू पुछ के वेखांगे तो साडा मन कहेगा जो कुछ तू कीता है, जो कुछ तेनू मिलया है वो तेरी अपनी मेहनत है, अपने आधार ते अपनी हौमें दे आधार ते आदमी सोचेगा। ये एक साड़ी अपनी दुनिया बनाई हुई है, हौमें दा जाल जिसनू कहिंदे ने। इहदे विच मनुख अपनी छोटी जी दुनिया घड़ लैंदा है, उहदे विच आप ही वह खड़ा हो जाता है ते आप ही सोचता है। वह इस कायनात दे विच इह कदी नहीं वेखदा कि सारे जीव किसी हुक्म दे विच तुर रहे ने ते तुम ही उहदा एक हिस्सा है। दो तरह का जीवन है, उहदे विच एक जीवन है परमात्मा दे साज दे नाल मिल के जिंदगी जीनी, उहदे नाल मिल के गाउणा, जिवें एक साज वजदा है ते गवैया उहदे नाल मिल के गाए ते उहदा रस बनेगा, उहनूं कहांगे साजां दे नाल मिल के गा रहा है। पर एक वह गवैया है, एक वह गाउण वाला है जिहड़ा साजां दे नाल मिल के नहीं गाउंदा, उहदे तों वखरा जा रहा है। उन्हों कहिंदे ने बेताल गाउण वाला, बेतरतीब गा रहा है, इनू गाउण दी जुगत नहीं है। वो कदी भी उस गीत विचों उस कीर्तन विचों कदी रस नहीं आउंदा जिहड़ा साजां नाल सुर ते साज दा ते बोलन वाले दा इन्हां दा तालमेल नहीं बैंदा, तां उहदे विच कदी भी रस नहीं आउंदा। इस तरह जिन्हों हुक्म कह रहे ना गुरु नानक साहब सच्चे पातशाह जी, ये एक परमात्मा की मर्जी का साज वज रहा है सारी कायनात विच। तुसी अगे जा के जपजी साहब विच सुनोगे कि वेखो सब कुछ सारा कुछ गा रहा है, पवन भी गा रही है, पानी भी गा रहा है, ये सारा ब्रह्मंड संगीत नाल भरिया होया। एक गीत एक हुक्म इत्थे उन्हें अपना छड़ दिता इस ब्रह्मंड दे अंदर। हुण जिन्हां ने ते गुरु रूपी उस्ताद कोल जा के जिंदगी दा गीत गाउणा सिख लिया, जिंदगी जिउणी सिख लई, तां उह जिंदगी नूं जिउणा की सिखणा है कि उस साज नूं लभणा, उस हुक्म नूं वी उह की किवें वज रिहा, किहड़े ढंग दे नाल। उन्हों विवेक बुद्धि क्या है, पहला तो उन्होंने लभांगे ना जिहड़ा गाउण वाला है, पहला साज विच ध्यान लाएगा, उन्हों सुनेगा खोजेगा भी साज किहड़े राग विच चलदा है, फिर आप कोशिश करेगा उहदे नाल मिल के गाउण दी, फिर वह एक शब्द बनेगा। तो जिस गवैये नूं साज ही नहीं लभा वह गाएगा किवें मिल के। जिस बंदे नूं इत्थे आ के हुक्म ही नहीं बुझिया गया, जिहदे तों जिन्हों गुरु नानक साहब ने कहा कि नानक हुक्म है जे बुझै, जे कोई उस हुक्म रूपी साज नूं सुन लैंदा कि परमात्मा की मर्जी की है, वो मेरे तो की करवाना चाहुंदा है, तां उस साज नूं लभण वास्ते सानूं गुरु कोल आउणा पैंदा है, सतगुरु की बाणी दे विचों लभणा पएगा। बाणी जितनी है वह सारी परमात्मा दे अकाल पुरख वाहगुरु दा दे विचारधारा है कि परमात्मा साडे तो की करवाना चाहुंदा है। गुरु नानक साहब ने जिहदी जिन्नी भी बाणी उचारण कीती वह सारी हुक्म विच सी, हुक्म दस्या गया है। और ये इतिहास के बचन भी आउंदे ने कि अकाल पुरख वाहगुरु दे सामने जदों गुरु नानक साहब जी गए वेई नदी तो बाद, तां उत्थों ये शब्द आया कि नानक मेरा हुक्म तेरी नदरी आया है, जो कुछ मैं चाहना बड़े गए मेरे तो पहला, नानक मेरा हुक्म तेरी नदरी आया है, मैं जो कुछ चाहना मैं तेनू दसना चाहना भी मैं की करवाना चाहना संसार तो। तां ओ हुक्म गुरु साहब नूं सुनाया परमेश्वर ने कि ये हुक्म है, वो हुक्म सुना दिता ते बचन कीता कि नानक
आप इस हुक्म नूं जपो और लोकां ताईं जपाओ। वो नाम सी, वो बाणी सी, इहदे राहीं फिर आपे समझ आ जाएगी। तां इह जिहड़ा हुक्म है इहनूं बुझणा अत जरूरी है। एक इंसान वास्ते, एक मनुख वास्ते उहनूं बुझिया जाएगा नाम द्वारा। एको नाम हुक्म है, नानक सतगुरु दिया बुझाए जियो। गुरु अर्जन देव जी ने बचन किए हो, आपों बोल ना जानदा मैं कहया सब हुक्म आओ जियो। मैं जो कुछ बाणी विच बोल रहा ये मेरा अपना कोई ज्ञान नहीं है, ये मेरे मन का ज्ञान नहीं। गुरबाणी विच जिन्ना भी ज्ञान आया है वो मन का ज्ञान नहीं, वो आत्मा का ज्ञान है। ज्ञान कई तरह का ना, ज्ञान इंद्रिया का ज्ञान, मन का ज्ञान, फिर आत्मा का ज्ञान जो बिल्कुल शुद्ध है। शुद्ध ज्ञान जड़ा है उदे विचो गुरु साहब ने सारी बाणी उच्चारण की और कह दिता कि इहदे विच मेरा अपना कुछ नहीं है, मैं इहदे विच अपना कुछ नहीं रलाया। तो इस तरह के लोग भी आए गुरु साहब के कोल जिन्हां ने अपने मन द्वारा बाणी रची सी। चार भगतों का जिक्र आता है, कान्हा, पीलू, छज्जू ते हुसैन। जदों गुरु ग्रंथ साहब जी की संपादना हुई तो ये चारे सज्जन आए भी साड़ी बाणी गुरु ग्रंथ साहब विच, इसनूं तुसीं दर्ज कर लवो। तो हजूर सच्चे पातशाह ने इनकार कर दिता। हालांकि उस बाणी दे विच भी कुछ चंगीआं गल्लां है सन, कुछ ना कुछ ख्याल है सन उहदे विच। तां सतगुरां ने इनकार कर दिता। उहनां पुछिआ की कारण, कहिण लगे इह जिहड़ा तुसां ज्ञान जिहड़ी बाणी उच्चारण कीती अपने मन द्वारा कीती है, तुहाडा मन अजे शब्द विच लीन नहीं होया, ते तुसीं कवि हो सकदे हो, तुसीं भगत नहीं हो। कवि विच ते भगत विच बड़ा फर्क है। कवि जिहड़ा है वो मन द्वारा बोलता है, मन की दुनिया विचों बोली जाता है। भगत जिहड़ा वो आत्मक दुनिया विचों बोलता है। ये उन्हां विच बहुत वड्डा फर्क है। इस करके गुरु साहब ने इनकार कर दिता। कहन लगे ये बाणी इत्थे दर्ज नहीं होएगी, क्योंकि ये बाणी जिहड़ी है जैसी मैं आवे खसम की बाणी तैसड़ा करी ज्ञान वे लालो, इहदे विच मेरा कुछ भी नहीं। जिवें दा पिछों आ रहा है मैं तुहानूं दस रहा उस तरह, अपना विचों कुछ मिलाया ही नहीं, कुछ रलाया ही नहीं। तां सतगुरु ने जिहड़ा बचन किया कि यह जिंदगी दे अंदर सब तो पहला हुक्म नूं समझ लेना, तो हुक्म द्वारा सारे झेड़े हल हो जाणगे। जिहड़ियां मन दे विच तर्क ने, अग्ञान ने, आदमी दी हउमै है, मैं मेरी है, सोचण दा ढंग है, ये सारे नूं सहजे सहजे तोड़ देना है, इनू छड़ देना सहजे सहजे। जिवें भगत नामदेव जी दे संबंध विच एक शब्द आउंदा है कि उहनां दी जिहड़ी कुल्ली सी, उहनां दा जिहड़ा घर सी, परमात्मा ने नवां बनाया, पिछला ढा दिता। ते लोकां ने पुछिया तुहाडा इह घर किहने बणाया, पिछला आड़ कबाड़ जिहड़ा सी, गंद सी, सब कुछ किहने कढ दिता, नवां किसने बणाया? तां उहनां ने बचन किया कि परमात्मा ने, अकाल पुरख वाहिगुरू ने मेरा नवा घर बनाया, मेरा जीवन बदल गया है। पाड़ पड़ोसन पूछ ले नामा, कां पै छान छवाई हो, तो पै दुगनी मजूरी दै हो, मोको बेटी देव बताई हो। वो मिस्त्री जड़ा है जिन्हें तुहाडे जीवन का महल कुटिया बनाई है, वह किवें दा है? मैं भी उहदे तो अपना घर बनाउणा चाहुंदा, मैं उहदे तो अपना जीवन का महल बनाउणा चाहुंदा। तो सच ये है, सिक्खी का मतलब ही ये है। गुरु ग्रंथ साहिब जी की बाणी विच जो कुछ भी लिखिया गया उहदा मतलब ही ये है कि आदमी अपने जीवन नूं तब्दील करे, उहदे विच कुछ ना कुछ फर्क पाए। जीवन विच फर्क नहीं पाया तो रिवाजी धर्म हो सकता है। बड़े लोग धार्मिक ने, अंदरों नहीं बदलता मनुख, अपने जीवन नूं तब्दील नहीं करता, घर बदल लैंदा है। घर बदल गया, विच रहण वाला नहीं बदलिया। असल विच तां अंदरला बदलना चाहीदा सी ना। घर बदल गया, कपड़े बदल गए, रंग बदल गए, धर्म बदल लिया, गल्लां बातां बदल गईयां, ज्ञान सिख लिया, धर्म दे नाटक करन दी जाच आ गई,
विखावा सीख लिया, सब कुछ कर लिया, तो गुरु साहब ने इस धर्म नूं क्या फोकट करम। गुरु कलगीधर पातशाह दे जिहड़े 33 सवैये ने उन्हां नूं पढ़ के वेखो, तो जे सच तां इह है कि गुरु ग्रंथ साहब जी की बाणी, गुरु कलगीधर पातशाह जी की जिन्नी बाणी है, जे उहदे ईमानदारी नाल अर्थ करिए, तो अज सिख कौम का भी 70% हिस्सा उन्हां फोकट कर्मां का शिकार होया दिसदा है जिन्हों का गुरु साहब ने विरोध किया है। फोकट कर्म का मतलब यह है कि धर्म के विचों संसार नूं ते लभण का यतन करना, संसार दीयां चीज़ां मंगणियां, पर आत्मक जिहड़ा नाम का खजाना है उहदे नाल कोई संबंध ना जोड़ना, इहनूं कहिंदे फोकट कर्म ने। सारे सारी बाणी पढ़ के देखो, उहदे विच इस तरह के धार्मिक बंदे ते गुरु साहब ने बहुत चोटां लाईयां जिहड़े फोकट कर्मां विच फसे होए ने। कोई अपने धार्मिक अस्थान ते जांदा है, कोई यज्ञ कराउंदा है, कोई पाठ करा लैंदा है, कोई होर तरह के दान पुन विच फसिया होया, उहदे पिछे प्रयोजन एक ही हुंदा है कि मेरी संसार दे विच जिहड़ी प्रॉपर्टी है, मेरा संसार वाला हिस्सा है, उहदे विच वाधा किवें होवे, उहदा इक्को ही विशा हुंदा है। तां गुरु साहिब ने इस नूं कहा कि फोकट कर्म। हाँ, ये गल सच्चाई है कि जिहड़ा संसार दा हिस्सा है वह भी गुरु कोलों मंगण दा तरीका जुगत गुरु साहिब ने जरूर दसी है, पर हजूर ने वार वार ये सुचेत किया कि जिस खड्ड विचों निकलण वास्ते मैं दूसरे धर्मां दे लोकां नूं उपदेश दिता सी, किते मेरे पिछे तुरन वाला नानक नाम लेवा सिख भी उन्हां फोकट कर्मां विच ना फस जाए, उन्हां दे आले दुआले कोलू दे बैल दी तरह ना पाउंदा रहे। तां बेनती कर रहा सी कि जिन्हां ने हुक्म नूं नहीं बुझिया, विवेक बुद्धि ज्ञान नहीं सिखिया अंदरों गुरु कोलों, जीवन नूं जिउण दी जुगत नहीं सिखी, जिंदगी दा जिहड़ा गीत सी साज नाल मिल के नहीं गाया, उन्हां दा जीवन असफल हो गया। जिन्हां ने नाम नाल जुड़ के अकाल पुरख वाहिगुरू दे हुक्म नूं बुझ लिया, फिर उन्हां दी हौमै दी गल कहण दी जिहड़ी वादी सी अंदरों खत्म हो गई, उन्हां नूं इउं प्रतीत होण लगा। इस तुक ते आपां थोड़ा जिहा रुकांगे कि नानक हुक्म है जे बुझै तां हौमै कहे ना कोई। जिहड़ा मनुख हुक्म नूं बुझ लैंदा है नाम द्वारा, शब्द द्वारा, उस संगीत नूं जाण लैंदा है, फिर वह ये कदी नहीं कहिंदा कि मैं ये कर रहा, मेरे करके चल रहा, उन्हूं इउं प्रतीत होण लग पैंदा है कि सारा संसार भी उहदे हुक्म विच चल रहा है, मैं भी एक उहदा हिस्सा हाँ, जिवें दूसरे उन्हूं उस हुक्म द्वारा चल रहे ने, मेरा अपना आप भी उहदे द्वारा चल रहा। तो हौमै की गल अंदरों खत्म हो गई, एक यंत्र बन गया बंदा, उहदे नाल मिल के तुरन लग पिया, उहदी हौमै जिहड़ी है मैल अंदरों टुटनी शुरू हो गई, उन्हूं ये प्रतीत होण लगा कि जात मैं जोत, जोत मैं जाता, अकल कला भरपूर रहा, तू सच्चा साहेब सिफत सवाल्यो, जिन कीती सो पार पया, कहो नानक करते कियां बातां, जो कुछ करना सो कर रहा। जीवन समर्पित हो गया ना बेचिंतताई, जिन्हों आदमी खोज रहा है। बस दो ही चीज़ां ने संसार में, चिंता वाला जीवन ते चिंता तो रहत जीवन। हर एक आदमी दे अंदर वेखो, एक दिन एक चिंता वापर जाए आदमी किन्नी कोशिश करता उहदे विचों निकलण वास्ते। चिंता वाले जीवन नूं कोई भी अपनाउणा नहीं चाहुंदा, पर सतगुरु ने वचन कीता, कहन लगे तू अपना जीवन उहदे हत्थां विच दे दे, वो फिर तेरी पालना करेगा, तेरी सारी चिंता उहदे हत्थां विच चली जाएगी। जिन्ना चिर तू अपनी चिंता आप करना है उन्ना चिर तू दुखी रहेगा। तू अपना जीवन, अपने जीवन की डोर उहदे हत्थां विच फड़ा दे, जिवें सतगुरु ने बाणी विच वचन कीते, कबीर जी दे श्लोकां विच आउंदा है, कबीर कूकर राम को मुतिया मेरो नाम। कबीर साहब ने इत्थे एक कुत्ते की उदाहरण ता दिती कि उस कुत्ते नूं कोई फिक्र नहीं
जिन्हें अपने गल विच पई हुई रस्सी अपने मालक दे हथ विच फड़ा दिती है, ना उन्हूं अपने खाण पीण दे प्रबंध का कोई चिंता है, ना उन्हूं अपनी राखी की कोई चिंता है, क्योंकि उहदा मालक है कबीर कूकर राम को। कूकर का अर्थ है कुत्ता। फिर उन्होंने यह भी दसिया कि मुतिया मेरो नाव, मुतिया का अर्थ छोटा जिहा लाडला कुत्ता है। शब्द बहुत प्यारे ने बाणी के अंदर। मुतिया का अर्थ है छोटा जिहा मोती जिसका नाम है, प्यार नाल मालक ने जिहदा नाम रखिया। गले हमारे जेवरी, मैं अपने गल दे विच उहदे हुक्म की जेवरी रस्सी पाई हुई है। जै खिंचै तै जाओ, मैं उहदे हुक्म तो बाहर नहीं जांदा, भाव खिंचदा नहीं। आ जिन्ने गुरु साहब ने सानू ककार दिते बाहरों, मर्यादा दिती, ये जेवरी गल विच पाई सी ना रस्सी, कि इहनू आप तां तुरन दी जाच नहीं। तुसीं वेख्या होएगा भी कुत्ते नूं सैर कराउण वास्ते गल विच संगली पा के ले जांदे ने, तां कि गलत राहां ते ना चला जाए। तां सतगुरु ने जिहड़े सानू ककार दिते, उह गल विच इक तरह की रस्सी पाई सी कि आदमी गलत राहां ते ना जाए। पर तुसीं वेख्या होएगा कई कुत्ते इन्ने आप हुदरे हुंदे ने कि वह मालक की पई हुई रस्सी भी गल विच रखते ने जरूर, कि मेरा मालक भी है। पर वो जिहड़े कुत्ते हैं वो मालक दे पिछे नहीं तुरदे, वो मालक नूं खिच के लै जांदे ने, उन्हों धूना पैंदा, खिचना पैंदा है। तां गल विच रस्सी पाउण दा मतलब, हुक्म मनण दा मतलब, सिख बनण दा मतलब ये है कि अपनी जिंदगी दी जिहड़ी वाग डोर है वो सारी दी सारी परमात्मा दे हथ विच फड़ा देनी। हुण उस नूं फिक्र है, अज दा तुसीं हुक्मनामा पढ़िया है, वो सारी चिंता नूं दूर करदा है जिहदे विच हजूर ने कहा तुम दाते ठाकुर प्रतपालक। ये किन्ने उहदे गुण दसे ने इस हुक्मनामे दे अंदर। दातेदार अर्थ देण वाला, सब कुछ वो देण वाला है। तुम दाते ठाकुर, ठाकुर का मतलब है हिरदे नूं ठाक देण वाला, सहारा देण वाला। तुम दाते ठाकुर प्रतपालक नायक खसम हमारे, निमक निमक तुम ही प्रतपालो हम बारक, तुमरे धारे। जिंदगी नूं उहदे आधार ते उहनां ने छड्डिया जिन्हां ने उहदे हुक्म नूं समझ लिया, वेख लिया। हाँ, ये गल सारी अदृष्ट है। गुरु साहब ने विच एक वचन कह दिता है, कह लगे एक गल याद रखियो कि हुक्म ना कहा जाई, कोई किन्ना भी यतन करे। अज दी जिहड़ी पौड़ी है इहदी भावें किन्नी व्याख्या कीती जाए थोड़े लोगों की समझ में आएगी, पर ये एक सच्चाई है कि व्याख्याकारा हर एक शब्द की व्याख्या उ ही करनी चाहिए जिहड़ी उहदे विच लिखी हुई, भावें वह रसदायक होवे भावें बेरस होवे, क्योंकि फिर ये चीज़ां जिहड़ियां अनछूईयां रह जाणगियां। इहदे विच गुरु साहिब ने जरूर किया कि हुक्म ना कहा जाई, क्योंकि ये जिहड़ा हुक्म है उस दुनिया का इतों के साड़ी मोटी मत के समझ में नहीं आता। बाणी विच आपां अरदास भरे ये शब्द पढ़ने हैं ना, अरदास दे बेनतियां दे शब्द ने तरले लै गए उहदे विच कि हे अकाल पुरख वाहिगुरु तू बहुत उच्चा है, असी बहुत नीवें हाँ। उहदा मतलब ये कोई बाहरली उचाई ते निवान नहीं है कि तू हज़ार फुट ते रहना ते असी थले जमीन ते हाँ, ये उचाई इहदे अर्थ ये नहीं। उत्थे उचाई दे अर्थ ने भी तेरी जिहड़ी भाषा है ना, तेरी जिहड़ी मर्जी है, जो कुछ तू सानू कहना चाहुंदा वो साड़ी समझ विच नहीं आउंदा, साड़ी समझ विच नहीं आउंदा। और सारे धर्मां दे जिन्ने पैगंबर होए ने ना, उन्हां ने जो कुछ अपनी बाणी विच कहा उन्हां दे पिछे तुरन वालियां ने उहनू समझिया बहुत घट है। जे उन्हां ने 100 गल्लां कहियां ते पिछे तुरन वालियां नूं 2-4 ही सिर्फ समझ विच आईआं, वह भी भागां वाले सन। ते जिहड़े बहु गिनती विच सन उन्हां नूं ते एक भी समझ विच नहीं आई, उन्हां ने अर्थ अपने कढ लए। वड्डा साहिब उच्चा थाऊं, वह बहुत वड्डा है, बड़ा उच्चा है। इत्थे उच्चे दे अर्थ कोई तीसरी मंजिल वाली गल नहीं, उहदे अर्थ ने कि तेरे रहण की जिहड़ी दशा है, जिस हालत विच तेरा निवास है,
ਉਹ ਬੜੀ ਉੱਚਾ ਅਤੇ ਸੁੱਚਾ ਥਾਂ ਹੈ। ਉੱਥੋਂ ਤੱਕ ਸਾਡੀ ਮੈਲੀ ਬੁੱਧੀ ਜਾਂਦੀ ਨੇ, ਤਾਂ ਹੀ ਬਚਨ ਕੀਤੇ ਅਰਦਾਸ ਰੂਪੀ ਕਿ ਤੂੰ ਸਮਰੱਥ ਵੱਡਾ, ਮੇਰੀ ਮਤ ਥੋੜ੍ਹੀ ਰਾਮ, ਮੇਰੀ ਮਤ ਇਸ ਤਰ੍ਹਾਂ ਦੀ ਨਹੀਂ ਕਿ ਤੈਨੂੰ ਪਹਿਚਾਣ ਸਕੇ। ਬੜੇ ਸ਼ਬਦ ਆਉਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਜਿਹਦੇ ਵਿੱਚ ਬੰਦੇ ਦੀ ਇਹ ਲਾਚਾਰਗੀ ਦਾ ਵਰਣਨ ਕੀਤਾ ਗਿਆ, ਜਿਹਦੇ ਵਿੱਚ ਉਹਦੀ ਉਚਾਈ ਦਾ ਵਰਣਨ ਅਤੇ ਆਪਣੀ ਨਿਵਾਣ ਦਾ। ਭਾਈ ਗੁਰਦਾਸ ਜੀ ਨੇ ਤਾਂ ਇਹਦੇ 'ਤੇ ਬਹੁਤ ਲਿਖਿਆ ਵੀ ਤੇਰੇ ਵਰਗਾ ਮਹਾਨ ਕੋਈ ਨਹੀਂ, ਮੇਰੇ ਵਰਗਾ ਨੀਚ ਕੋਈ ਨਹੀਂ ਹੈ। ਤਾਲਮੇਲ ਕਿਵੇਂ ਬਣੇ, ਸੰਪਰਕ ਕਿਵੇਂ ਆਵੇ? ਔਰ ਇਹ ਵੀ ਇੱਕ ਸੱਚਾਈ ਹੈ ਗੁਰੂ ਕੇ ਸਵਾਰਿਓ, ਜਿੰਨਾ ਚਿਰ ਆਦਮੀ ਦਾ ਜਿਹੜਾ ਕੱਦ ਹੈ ਉਹ ਵੱਧਦਾ ਨਹੀਂ, ਧਰਮ ਦੀ ਦੁਨੀਆ ਵਿੱਚ ਵੱਡਾ ਨਹੀਂ ਹੁੰਦਾ, ਉਹਨਾਂ ਚਿਰ ਮਿਲਾਪ ਸੰਭਵ ਨਹੀਂ ਹੈ। ਗੁਰੂ ਸਾਹਿਬ ਦੇ ਪਿੱਛੇ ਆਪਾਂ ਵਿਚਾਰ ਕੀਤੀ ਗੁਰੂ ਅੰਗਦ ਦੇਵ ਜੀ ਦੇ ਬਚਨਾਂ 'ਤੇ, ਉਹਨਾਂ ਵਿੱਚ ਗੁਰੂ ਸਾਹਿਬ ਨੇ ਬਚਨ ਕੀਤੇ ਸਨ ਕਿ ਹਾਣ ਲਾਏ ਹਾਣ, ਜਿੰਨਾ ਚਿਰ ਅਸੀਂ ਆਪਣੇ ਗੁਰੂ ਦੇ ਹਾਣ ਦੇ ਨਹੀਂ ਹੁੰਦੇ ਉਹਨਾਂ ਚਿਰ ਸਾਨੂੰ ਸਮਝ ਕਿਵੇਂ ਆਵੇਗੀ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਪੜ੍ਹੀਏ ਤਾਂ ਸਾਹਿਬ ਨੇ ਇੱਥੇ ਉਦਾਹਰਨ ਦਿੱਤੀ, ਕਹਿਣ ਲੱਗੇ ਇਆਣੀ ਬਾਲੀ ਕਿਆ ਕਰੈ ਜਾਂ ਧਨ ਕੰਤ ਨਾ ਪਾਵੈ। ਇਆਣੀ ਬਾਲੀ ਦਾ ਮਤਲਬ ਇਹ ਹੈ ਜਿਸ ਬੱਚੀ ਦੀ ਉਮਰ ਅਜੇ 8-10 ਸਾਲ ਦੀ, ਉਹਨੂੰ ਆਪਾਂ ਬਾਲੜੀ ਕਹਿੰਦੇ ਹਾਂ, ਬੱਚੀ ਹੈ। ਇੱਥੇ ਉਦਾਹਰਨ ਤਾਂ ਸਪਸ਼ਟ ਦਿੱਤੀ ਗੁਰੂ ਸਾਹਿਬ ਨੇ, ਬਾਣੀ ਵਿੱਚ ਕਈ ਉਦਾਹਰਨਾਂ ਐਸੀਆਂ ਆਈਆਂ ਨੇ ਜਿਨ੍ਹਾਂ ਨੂੰ ਪਰਿਵਾਰ ਵਿੱਚੋਂ ਲਿਆ ਗਿਆ। ਗੁਰੂ ਸਾਹਿਬ ਦੇ ਇੱਥੇ ਉਦਾਹਰਨ ਦੇਣ ਦਾ ਮਤਲਬ ਹੈ ਕਿ ਜੇ ਕਿਤੇ ਮਜਬੂਰਨ ਵੱਸ ਕਈ ਵਾਰੀ ਕਿਸੇ ਛੋਟੀ ਜਿਹੀ ਬੱਚੀ ਦੀ ਸ਼ਾਦੀ ਕਰ ਦਿੱਤੀ ਜਾਵੇ ਜਿਹਦੀ ਉਮਰ 8-10 ਸਾਲ ਦੀ ਸੀ। ਪਹਿਲਾਂ ਬਾਲ ਵਿਆਹ ਦਾ ਰਿਵਾਜ਼ ਸੀ, ਤੁਸੀਂ ਜਾਣਦੇ ਹੋ, ਹਿੰਦੁਸਤਾਨ ਦੀ ਧਰਤੀ 'ਤੇ ਬਚਪਨ ਵਿੱਚ ਵਿਆਹ ਕੀਤਾ ਜਾਂਦਾ ਰਿਹਾ ਹੈ, ਉਹਨੂੰ ਬਾਲ ਵਿਵਾਹ ਕਹਿੰਦੇ ਨੇ, ਬੱਚੇ ਦਾ ਵਿਆਹ ਕਰ ਦੇਣਾ। ਉਹ ਇੱਕ ਤਰੀਕਾ ਸੀ ਕਿ ਬਚਪਨ ਵਿੱਚ ਵਿਆਹ ਦੇਣਾ, ਫਿਰ ਬੱਚੀ ਨੂੰ ਘਰ ਰੱਖਣਾ ਅਤੇ ਜਵਾਨੀ ਵਿੱਚ ਘਰੋਂ ਤੋਰਨਾ, ਪਰ ਸ਼ਾਦੀ ਪਹਿਲਾਂ ਕਰ ਦੇਣੀ। ਉਹਦੇ ਵਿੱਚੋਂ ਗੁਰੂ ਸਾਹਿਬ ਨੇ ਉਦਾਹਰਨ ਲਈ ਕਿ ਕਹਿਣ ਲੱਗੇ ਜੇ ਕਿਤੇ ਉਸ ਇਆਣੀ ਬੱਚੀ ਨੂੰ ਪਹਿਲਾਂ ਹੀ ਸਹੁਰੇ ਘਰ ਤੋਰ ਦਿਓ, ਅਜੇ ਉਹ ਬੱਚੀ ਹੈ 8-10 ਸਾਲ ਦੀ, ਇਆਣੀ ਬਾਲੀ ਕਿਆ ਕਰੈ, ਤਾਂ ਉਸ ਨੂੰ ਉਸ ਸਹੁਰੇ ਘਰ ਵਿੱਚ ਰਹਿਣ ਦਾ ਚੱਜ ਅਚਾਰ ਨਹੀਂ ਆਵੇਗਾ, ਕਿਉਂਕਿ ਅਜੇ ਉਹਦੀ ਉਮਰ ਘੱਟ ਹੈ, ਉਹ ਘਰ ਦਾ ਕੰਮ ਨਹੀਂ ਕਰ ਸਕੇਗੀ, ਉਹ ਘਰ ਦੀ ਜ਼ਿੰਮੇਵਾਰੀ ਸੰਭਾਲ ਨਹੀਂ ਸਕੇਗੀ, ਪਤੀ ਦੀ ਸੇਵਾ ਨਹੀਂ ਕਰ ਸਕੇਗੀ, ਅਜੇ ਉਹਦੀ ਉਮਰ ਘੱਟ ਹੈ। ਉਹ ਕਦੋਂ ਉਹ ਯੋਗ ਹੋਵੇਗੀ? ਜਦੋਂ ਉਹਦੀ ਉਮਰ ਵੱਧ ਜਾਏਗੀ, ਫਿਰ ਉਹਨੂੰ ਸਮਝਾਉਣਾ ਨਹੀਂ ਪਏਗਾ। ਉਮਰ ਦੇ ਵਧਣ ਦੇ ਨਾਲ ਉਹਦੇ ਵਿੱਚ ਇਸਤਰੀ ਦੇ ਪਤਨੀ ਦੇ ਗੁਣ ਆਪਣੇ ਆਪ ਪੈਦਾ ਹੋ ਜਾਣਗੇ। ਇਆਣੀ ਬਾਲੀ ਕਿਆ ਕਰੈ ਜਾਂ ਧਨ ਕੰਤ ਨਾ ਭਾਵੈ, ਕਰਨ ਪਲਾ ਕਰੇ ਬਹੁ ਤੇਰੇ ਸਾਹ ਧਨ ਮੈਲ ਨਾ ਪਾਵੈ। ਜੇ ਉਹ ਬੜਾ ਸੋਹਣਾ ਬੋਲੇ ਵੀ, ਤਰਲੇ ਵੀ ਲਏ, ਕਰਨ ਪਲਾਹ ਦਾ ਮਤਲਬ ਤਰਲੇ ਲੈਣੇ ਹੈ। ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਜੇ ਇੱਕ ਆਦਮੀ ਜਿਹਦੀ ਧਾਰਮਿਕ ਤੌਰ 'ਤੇ ਅੰਦਰਲੀ ਉਮਰ ਅਜੇ ਛੋਟੀ ਹੈ, ਗੁਣਾਂ ਵਿੱਚ ਛੋਟਾ ਹੈ, ਉਹਦੇ ਅੰਦਰ ਉਸ ਤਰ੍ਹਾਂ ਦੇ ਗੁਣ ਨਹੀਂ ਜਿਵੇਂ ਦੇ ਉਹਦੇ ਗੁਰੂ ਵਿੱਚ ਨੇ, ਪਰਮਾਤਮਾ ਵਿੱਚ ਨੇ, ਇੰਨੀ ਮਹਾਨਤਾ ਉਹਦੇ ਵਿੱਚ ਉਚਾਈ ਨਹੀਂ ਆਈ, ਤਾਂ ਉਹਨੂੰ ਉਹ ਕਵੇ ਮੈਂ ਪ੍ਰਵਾਨ ਹੋ ਜਾਵਾਂ, ਤਾਂ ਇਸ ਤਰ੍ਹਾਂ ਕਦੇ ਹੁੰਦਾ ਨਹੀਂ। ਜਦੋਂ ਬੰਦਾ ਧਾਰਮਿਕ ਦੁਨੀਆ ਵਿੱਚ ਅੰਦਰੋਂ ਜਵਾਨ ਹੋ ਜਾਂਦਾ ਹੈ, ਜਿਵੇਂ ਬਾਹਰਲੀ ਦੁਨੀਆ ਵਿੱਚ ਬਚਪਨ ਹੈ, ਜਵਾਨੀ ਹੈ, ਬਜ਼ੁਰਗੀ ਹੈ, ਇਸੇ ਤਰ੍ਹਾਂ ਧਾਰਮਿਕ ਦੁਨੀਆ ਦੇ ਅੰਦਰ ਵੀ ਬਚਪਨ ਹੈ, ਧਾਰਮਿਕ ਬਚਪਨਾ, ਧਰਮ ਦਾ ਇੱਕ ਜਨਮ ਵੀ ਹੈ, ਸੱਚਾਈ ਹੈ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਕਿ ਸਤਿਗੁਰ ਕਹਿ ਜਨਮੈ ਗਵਣ ਮਿਟਾਇਆ। ਧਰਮ ਦੀ ਦੁਨੀਆ ਵਿੱਚ ਵੀ ਜਨਮ ਹੁੰਦਾ ਬੰਦੇ ਦਾ, ਜੇ ਅਸੀਂ ਪੜਚੋਲ ਕਰਨ ਗਏ ਤਾਂ ਧਰਮ ਦੇ ਰਾਹ 'ਤੇ ਤੁਰਨ ਵਾਲੇ ਬਹੁਤੇ ਬੰਦੇ ਇਹ ਪਾਉਣਗੇ ਕਿ ਅਜੇ ਸਾਡਾ ਜਨਮ ਵੀ ਨਹੀਂ ਹੋਇਆ ਗੁਰੂ ਘਰ ਵਿੱਚ, ਅਜੇ ਤਾਂ ਅਸੀਂ ਜਨਮ ਵੀ ਨਹੀਂ ਲਿਆ, ਆਰੰਭਤਾ ਵੀ ਨਹੀਂ ਕੀਤੀ ਜੀਵਨ ਦੀ। ਸਤਿਗੁਰ ਕਹਿ ਜਨਮੈ ਗਵਣ ਮਿਟਾਇਆ, ਧਰਮ ਦੀ ਦੁਨੀਆ ਵਿੱਚ ਵੀ ਜਨਮ ਹੁੰਦਾ ਹੈ ਬੰਦੇ ਦਾ, ਜੇ ਅਸੀਂ ਪੜਚੋਲ ਕਰਨ ਗਏ ਤਾਂ ਧਰਮ ਦੇ ਰਾਹ 'ਤੇ ਤੁਰਨ ਵਾਲੇ ਬਹੁਤੇ ਬੰਦੇ ਇਹ ਪਾਉਣਗੇ ਕਿ ਅਜੇ ਸਾਡਾ ਜਨਮ ਵੀ ਨਹੀਂ ਹੋਇਆ ਗੁਰੂ ਘਰ ਵਿੱਚ, ਅਜੇ ਤਾਂ ਅਸੀਂ ਜਨਮ ਵੀ ਨਹੀਂ ਲਿਆ, ਆਰੰਭਤਾ ਵੀ ਨਹੀਂ ਕੀਤੀ ਜੀਵਨ ਦੀ।
ਤਾਂ ਫਿਰ ਜਨਮ ਤੋਂ ਬਾਅਦ ਬਚਪਣਾ ਹੈ ਧਰਮ ਦਾ, ਥੋੜ੍ਹਾ ਥੋੜ੍ਹਾ ਖੇਡਣਾ। ਆਹ ਬੱਚਿਆਂ ਵਾਲੀਆਂ ਖੇਡਾਂ ਹਨ, ਥੋੜ੍ਹੀ ਉਮਰ ਦੇ ਲੋਕਾਂ ਨੂੰ ਇਹ ਕੰਮ ਦਿੰਦੀਆਂ ਨੇ। ਆ ਕਿਤੇ ਚਲੇ ਜਾਣਾ, ਹੋਰ ਬਹੁਤ ਸਾਰੇ ਯਾਤਰਾਵਾਂ ਕਰਨੀਆਂ ਚੰਗੀਆਂ ਨੇ, ਕਈ ਕੰਮ ਨੇ, ਕਈ ਧਰਮ ਦੇ ਜਿਹੜੇ ਕਰਮ ਦਿੱਤੇ ਨਾ ਗੁਰੂ ਸਾਹਿਬ ਨੇ ਛੋਟੇ ਛੋਟੇ, ਉਹ ਧਰਮ ਦਾ ਬਚਪਣਾ ਸੀ। ਜਿਵੇਂ ਬੱਚੇ ਨੂੰ ਖੇਡਣ ਵਾਸਤੇ ਛੋਟੇ ਛੋਟੇ ਖਿਡੌਣੇ ਚਾਹੀਦੇ ਨੇ, ਤਾਂ ਇਸ ਤਰ੍ਹਾਂ ਗੁਰੂ ਸਾਹਿਬ ਨੇ ਇਹ ਧਰਮ ਦੇ ਖਿਡੌਣੇ ਬਣਾ ਦਿੱਤੇ। ਇਤਿਹਾਸ ਨੂੰ ਪੜ੍ਹ, ਇਤਿਹਾਸ ਨੂੰ ਸੁਣ, ਸਾਖੀਆਂ ਸੁਣ, ਇਹ ਸਾਰੇ ਬਚਪਨ, ਜਦੋਂ ਅਸੀਂ ਬਚਪਨ ਵਿੱਚ ਤੁਰਾਂਗੇ ਧਰਮ ਵੱਲ ਸਾਨੂੰ ਕੰਮ ਦੇਣਗੇ। ਗੁਰਦੁਆਰਿਆਂ ਦੀ ਯਾਤਰਾ ਕਰਨੀ, ਲੰਗਰ ਲਾਉਣੇ, ਦਾਨ ਪੁੰਨ ਕਰਨਾ, ਹੋਰ ਸੇਵਾਵਾਂ ਕਰਨੀਆਂ, ਇਹ ਸਾਰੇ ਧਰਮ ਦੇ ਜਦੋਂ ਅਸੀਂ ਬਚਪਨ ਵਿੱਚ ਤੁਰਨੇ ਹਾਂ ਉਦੋਂ ਸਾਨੂੰ ਇਹਨਾਂ ਦੀ ਬੜੀ ਜ਼ਰੂਰਤ ਹੁੰਦੀ ਹੈ, ਉਦੋਂ ਸਾਨੂੰ ਇਹ ਚਾਹੀਦੇ ਨੇ। ਪਰ ਜੇ ਅਸੀਂ ਸਾਰੀ ਉਮਰ ਹੀ ਖਿਡੌਣਿਆਂ ਨਾਲ ਖੇਡਦੇ ਰਹੇ, ਸਾਰੀ ਉਮਰ ਇਹਨਾਂ ਕਰਮਾਂ ਦੇ ਵਿੱਚ ਫਸੇ ਰਹੇ ਅਤੇ ਇਹਨਾਂ ਨੂੰ ਸਮਝ ਲਿਆ ਧਰਮ ਹੈ, ਤਾਂ ਫਿਰ ਅਸੀਂ ਆਪਣੇ ਜੀਵਨ ਦੇ ਰਾਹ ਤੋਂ ਭਟਕ ਗਏ। ਇਹਨਾਂ ਦਾ ਕੁਝ ਸਮਾਂ ਹੁੰਦਾ ਜਿਹੜੇ ਕਰਮ ਹੁੰਦੇ ਨੇ, ਫਿਰ ਕਈ ਵਾਰੀ ਆਦਮੀ ਇਹਨਾਂ ਕਰਮਾਂ ਵਿੱਚ ਫਸ ਜਾਂਦਾ ਹੈ, ਉਹ ਇਹਨਾਂ ਕਰਮਾਂ ਨੂੰ ਹੀ ਧਰਮ ਸਮਝ ਲੈਂਦਾ, ਜਦਕਿ ਕਰਮ ਕਦੀ ਧਰਮ ਨਹੀਂ ਹੁੰਦਾ। ਕਰਮਾਂ ਨੂੰ ਵਰਤ ਕੇ ਬੰਦਾ ਧਰਮ ਤੱਕ ਚਲਾ ਜਾਏ ਤਾਂ ਬਹੁਤ ਵਧੀਆ ਗੱਲ, ਚੰਗੀ ਗੱਲ ਹੈ। ਤਾਂ ਸਤਿਗੁਰੂ ਨੇ ਬਚਨ ਕੀਤੇ, ਕਹਿਣ ਲੱਗੇ, ਇਆਣੀ ਬਾਲੀ ਕਿਆ ਕਰੇ ਜਾਂ ਧਨ ਕੰਤ ਨਾ ਪਾਵੇ ਭਾਵੇ, ਕਰਨ ਪਲਾ ਕਰੇ ਬਹੁ ਤੇਰੇ ਸਾਹ ਧਨ ਮਹਿਲ ਨਾ ਪਾਵੇ। ਇਸ ਤਰ੍ਹਾਂ ਇਆਣਾਪਨ ਜਿਹੜਾ ਹੈ ਉਹ ਕੰਮ ਨਹੀਂ ਆਉਂਦਾ, ਸਮਝ ਨਹੀਂ ਆਉਂਦੀ। ਤਾਂ ਬੇਨਤੀ ਕਰ ਰਿਹਾ ਸੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਬਚਨ ਕੀਤੇ ਕਿ ਅਕਾਲ ਪੁਰਖ ਵਾਹਿਗੁਰੂ ਆਪ ਵੱਡਾ ਹੈ, ਵੱਡਾ ਸਾਹਿਬ, ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਂ, ਉਹਦਾ ਨਾਮ ਉਸ ਤੋਂ ਵੀ ਉੱਚਾ ਹੈ। ਏਵਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ। ਜੇ ਕੋਈ ਆਪਣੇ ਅੰਦਰ ਦੀ ਉਮਰ ਨੂੰ, ਗੁਣਾਂ ਨੂੰ ਵੱਡਾ ਕਰ ਲਏ ਤਾਂ ਉਹ ਉਸ ਦੇ ਉਸ ਹੁਕਮ ਨੂੰ ਸੁਣ ਲੈਂਦਾ, ਸਮਝ ਲੈਂਦਾ ਹੈ। ਇਸ ਲਈ ਅੱਜ ਦੇ ਬਚਨਾਂ ਵਿੱਚ ਹਜ਼ੂਰ ਨੇ ਕਿਰਪਾ ਕੀਤੀ, ਕਹਿਣ ਲੱਗੇ, ਉਸ ਹੁਕਮ ਦੁਆਰਾ ਹੀ ਹੁਕਮੀ ਹੋਵਨ ਆਕਾਰ। ਇਹ ਜਿੰਨੇ ਵੀ ਆਕਾਰ ਬਣੇ ਨੇ ਵਾਹਿਗੁਰੂ ਦੇ ਹੁਕਮ ਦੁਆਰਾ ਘੜੇ ਗਏ ਨੇ, ਜਿੰਨੇ ਸਰੀਰ ਬਣਾਏ ਨੇ, ਸਾਡੇ ਸਰੀਰ ਦਾ ਜਿਹੜਾ ਜਨਮ ਹੋਇਆ ਇਹਦੇ ਵਿੱਚ ਜਿੰਦ ਪਾਈ ਗਈ ਹੈ। ਗੁਰਬਾਣੀ ਵਿੱਚ ਇਹ ਤਾਂ ਵਿਆਖਿਆ ਬਹੁਤ ਜ਼ਿਆਦਾ ਖੁੱਲ੍ਹੇ ਤੌਰ 'ਤੇ ਆਈ ਹੈ ਕਿ ਬੰਦੇ ਦੀ ਮੌਤ ਦੀ ਵਿਆਖਿਆ ਗੁਰਬਾਣੀ ਵਿੱਚ ਜ਼ਿਆਦਾ ਕੀਤੀ ਗਈ ਕਿ ਮੌਤ ਕਿਵੇਂ ਹੁੰਦੀ ਹੈ। ਹੱਥ ਮਰੂੜੈ ਤਨ ਕੱਪੇ ਸਿਆਹੋਂ ਹੋਵਾ ਸੇਤ, ਇਹ ਸਾਰੀ ਮੌਤ ਦੀ ਵਿਆਖਿਆ ਹੈ ਕਿ ਇਸ ਤਰ੍ਹਾਂ ਸਰੀਰ ਦੇ ਵਿੱਚੋਂ ਜਿੰਦ ਨਿਕਲਦੀ ਹੈ, ਇਹ ਢੰਗ ਹੈ, ਤਰੀਕਾ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਡੇ ਸਰੀਰ ਦੀ ਆਰੰਭਤਾ ਦੀ ਵੀ ਵਿਆਖਿਆ ਕੀਤੀ ਕਿ ਸਰੀਰ ਸਾਡਾ ਆਰੰਭ ਕਿਵੇਂ ਹੋਇਆ ਹੈ, ਇਹਦੀ ਬਣਤਰ ਕਾਹਦੇ ਨਾਲ ਬਣੀ ਹੈ। ਆਖਰ ਤਾਂ ਕੋਈ ਤਰੀਕਾ ਹੈ ਨਾ, ਵੀ ਇਹ ਸਰੀਰ ਦੇ ਅੰਦਰ ਜਿੰਦ ਨੂੰ ਫਿੱਟ ਕਰ ਦੇਣਾ ਛੋਟੀ ਜਿਹੀ ਗੱਲ ਨਹੀਂ, ਕੋਈ ਨਹੀਂ ਕਰ ਸਕਦਾ ਇਸ ਨੂੰ। ਸਰੀਰ ਦੇ ਅੰਦਰੋਂ ਜਿੰਦ ਨਿਕਲ ਜਾਏ ਅਤੇ ਉਹਨੂੰ ਵਾਪਸ ਵਿੱਚ ਫਿੱਟ ਕਰਨਾ ਕਦੀ ਕੋਈ ਆਦਮੀ ਕਰ ਸਕਿਆ ਇਸ ਨੂੰ? ਉਹ ਕਿਹੜੀ ਸ਼ਕਤੀ ਹੈ ਜਿਹੜੀ ਸਰੀਰਾਂ ਵਿੱਚ ਜਿੰਦ ਨੂੰ ਮਿਲਾਉਂਦੀ ਹੈ, ਜਿਹੜੀ ਇਸ ਮਿੱਟੀ ਨੂੰ ਬੋਲਣ ਜੋਗਾ ਕਰ ਦਿੰਦੀ, ਜਿਹੜੀ ਇਸ ਮਿੱਟੀ ਨੂੰ ਵੇਖਣ ਜੋਗਾ ਕਰ ਦਿੰਦੀ, ਖਾਣ ਜੋਗਾ, ਸੋਚਣ ਜੋਗਾ, ਤੁਰਨ ਫਿਰਨ ਜੋਗਾ, ਕੰਮ ਕਰਨ ਜੋਗਾ। ਇਹ ਮਿੱਟੀ ਤੁਰ ਰਹੀ ਹੈ ਨਾ, ਹੈ ਤਾਂ ਆਖਰ ਮਿੱਟੀ, ਪਰ ਵੇਖੋ ਇਹਨੂੰ ਬਣਤਰ ਕਾਹਦੇ ਨਾਲ ਦਿੱਤੀ ਗਈ, ਬਣਾਈ ਕਾਹਦੇ ਨਾਲ। ਇਹ ਪਰਮਾਤਮਾ ਦੇ ਉਸਤਤ ਕਰਨ ਦੇ ਤਰੀਕੇ ਦੱਸੇ ਗੁਰੂ ਸਾਹਿਬ ਨੇ ਬਾਣੀ ਵਿੱਚ ਕਿ ਕਿਵੇਂ ਇੱਕ ਮਿੱਟੀ ਨੂੰ ਜਿੰਨ ਤੋਂ ਸਾਜ ਸਵਾਰ ਸ਼ਿੰਗਾਰਿਆ, ਇਸ ਮਿੱਟੀ ਨੂੰ ਕਿਵੇਂ ਹੁਕਮ ਦੁਆਰਾ ਪਰਮਾਤਮਾ ਨੇ ਬੜਾ ਸੋਹਣਾ ਰੂਪ ਦਿੱਤਾ। ਨਹੀਂ ਤਾਂ ਇਹਦੇ ਵਿੱਚੋਂ ਵੇਖੋ, ਸਰੀਰ ਵਿੱਚੋਂ ਜਿੰਦ ਨਿਕਲਣ ਤੋਂ ਕੁਝ ਘੰਟੇ ਬਾਅਦ ਆਦਮੀ ਦੇ ਸਰੀਰ ਦੇ ਵਿੱਚੋਂ ਬਦਬੂ ਆਉਣ ਲੱਗ ਪੈਂਦੀ ਹੈ, ਉਹਦੇ ਕੋਲ ਕੋਈ ਖੜਾ ਹੋਣ ਵਾਸਤੇ ਤਿਆਰ ਨਹੀਂ ਹੋਵੇਗਾ। ਤਾਂ ਇਹ ਸਰੀਰ ਜੇ ਪਵਿੱਤਰ ਹੈ, ਜੇ ਇਹਦੇ ਵੱਲ ਕੋਈ ਵੇਖ ਕੇ ਆਕਰਸ਼ਿਤ ਹੁੰਦਾ ਹੈ,
ਉਹਦਾ ਕਾਰਨ ਇਹਦੇ ਵਿੱਚ ਪਾਇਆ ਹੋਇਆ ਉਹਦੀ ਜੋਤ, ਉਹਦਾ ਸ਼ਬਦ, ਉਹਦੀ ਜਿੰਦ ਹੈ, ਜਿਹਦੇ ਕਰਕੇ ਇਹ ਮਿੱਟੀ ਜਿਹੜੀ ਹੈ ਲੁਭਾਏਮਾਨ ਕਰਦੀ ਹੈ, ਮਨੁੱਖ ਨੂੰ ਖਿੱਚ ਪਾਉਂਦੀ ਹੈ, ਇਹ ਬਦਬੂ ਤੋਂ ਬਚੀ ਰਹਿੰਦੀ ਹੈ। ਤਾਂ ਉਹ ਜਿਹੜੀ ਚੀਜ਼ ਸੀ ਜਿਹਨੇ ਸਰੀਰ ਨੂੰ ਘੜਿਆ ਅਤੇ ਬਣਾਇਆ ਅਤੇ ਜਿੰਦ ਪਾਈ, ਉਹਨੂੰ ਗੁਰੂ ਸਾਹਿਬ ਹੁਕਮ ਕਹਿ ਰਹੇ ਨੇ। ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ ਕਿ ਸਰੀਰ ਦੀ ਆਰੰਭਤਾ ਕਿੱਥੋਂ ਹੋਈ, ਪਹਿਰਿਆਂ ਦੀ ਬਾਣੀ ਸ੍ਰੀ ਰਾਗ ਦੇ ਅੰਦਰ ਬੜੇ ਬਚਨ ਆਉਂਦੇ ਨੇ ਕਿ ਸਰੀਰ ਦੇ ਵਿੱਚ ਕਿਵੇਂ ਜਿੰਦ ਪਾਈ ਗਈ, ਕਿਵੇਂ ਇਹਦੇ ਵਿੱਚ ਸਾਰੇ ਅਸਥਾਨ ਬਣਾਏ ਪਰਮਾਤਮਾ ਨੇ। ਨਹੀਂ ਤਾਂ ਇਹ ਬਹੁਤ ਔਖੀ ਗੱਲ ਹੈ, ਜੇ ਸਰੀਰ ਦਾ ਇੱਕ ਵੀ ਅੰਗ ਕੰਮ ਕਰਨਾ ਛੱਡ ਜਾਏ ਤਾਂ ਬਹੁਤ ਔਖਾ ਹੈ ਜਿਉਣਾ ਮਨੁੱਖ ਵਾਸਤੇ। ਜਿਸ ਨੇ ਸਰੀਰ ਘੜਿਆ, ਸਤਿਗੁਰੂ ਨੇ ਬਚਨ ਕੀਤੇ ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਬਾਸ, ਇਹ ਤਾਂ ਗੱਲਾਂ ਕਰ ਰਹੇ ਨੇ। ਹੋਰ ਗੁਰੂ ਸਾਹਿਬ ਨੂੰ ਕੋਈ ਪ੍ਰਯੋਜਨ ਨਹੀਂ ਕਿ ਬੰਦੇ ਨੂੰ ਮੈਡੀਕਲ ਸਿਖਾਇਆ ਜਾਏ ਵੀ ਤੇਰਾ ਸਰੀਰ ਕਿਵੇਂ ਬਣਿਆ, ਪ੍ਰਯੋਜਨ ਇਹ ਨਹੀਂ ਹੈ ਕਿ ਬੰਦੇ ਨੂੰ ਸਰੀਰ ਦੀ ਬਣਤਰ ਬਾਰੇ ਦੱਸਿਆ ਜਾਏ ਕਿ ਤੇਰਾ ਸਰੀਰ ਕਿਹੜੇ ਕਿਹੜੇ ਤੱਤਾਂ ਨਾਲ ਬਣਿਆ, ਕੋਈ ਜ਼ਰੂਰੀ ਥੋੜ੍ਹਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਇਹ ਕਿਉਂ ਕਿਹਾ, ਕਿਉਂਕਿ ਬੰਦੇ ਦੀ ਜਿਹੜੀ ਪਕੜ ਹੈ ਸਭ ਤੋਂ ਜ਼ਿਆਦਾ ਸਰੀਰ ਨਾਲ ਹੈ, ਤਾਂ ਸਰੀਰ ਦੀ ਵਿਆਖਿਆ ਕੀਤੀ ਗੁਰਬਾਣੀ ਵਿੱਚ। ਔਰ ਇਹ ਪਕੜ ਜਿੰਨਾ ਚਿਰ ਨਹੀਂ ਛੁੱਟਦੀ ਉਨਾ ਚਿਰ ਬੰਦਾ ਦੁੱਖਾਂ ਤੋਂ ਨਹੀਂ ਛੁੱਟ ਸਕਦਾ, ਸਰੀਰ ਦੀ ਪਕੜ ਹੀ ਇਹਦੇ ਜੀਵਨ ਦਾ ਦੁੱਖ ਹੈ। ਆਦਮੀ ਦਾ ਸਾਰੇ ਦਾ ਸਾਰਾ ਧਿਆਨ ਹੀ ਆਪਣੇ ਸਰੀਰ ਵਿੱਚ ਚੱਲ ਰਿਹਾ, ਸਵੇਰੇ ਉੱਠਦਿਆਂ ਸਾਰ ਸਰੀਰ ਦੇ ਵਿੱਚ ਸਾਰਾ ਦਿਨ ਤੁਰੇਗਾ, ਅਤੇ ਜਿੰਨਾ ਚਿਰ ਇਹਦਾ ਇਹਦੀ ਸੁਰਤ ਜਿੰਨੀ ਸਰੀਰ ਵਿੱਚ ਜ਼ਿਆਦਾ ਹੈ ਓਨਾ ਇਹਦਾ ਜੀਵਨ ਜ਼ਿਆਦਾ ਦੁੱਖ ਨਾਲ ਭਰਿਆ ਰਹੇਗਾ। ਇਸ ਕਰਕੇ ਸਰੀਰ ਦੀ ਵਿਆਖਿਆ ਤਾਂ ਕੀਤੀ ਗੁਰੂ ਸਾਹਿਬ ਨੇ ਬਾਣੀ ਅੰਦਰ ਕਿ ਸਰੀਰ ਜਿਹੜਾ ਹੈ ਇਹਦੇ ਵਿੱਚ ਬੰਦੇ ਦੀ ਬੜੀ ਪਕੜ ਹੈ ਡੂੰਘੀ। ਇਹ ਗੱਲਾਂ ਤਾਂ ਕਹਿਣੀਆਂ ਪਈਆਂ ਕਿ ਜਿੰਨੀ ਲੋਇਣੀ ਜੱਗ ਮੋਹਿਆ ਸੇ ਲੋਇਣ ਮੈਂ ਡਿੱਠ। ਬਾਬਾ ਫਰੀਦ ਜੀ ਕਹਿੰਦੇ ਜਿਹੜੀਆਂ ਅੱਖਾਂ ਨੇ ਸੰਸਾਰ ਨੂੰ ਮੋਹਿਆ ਸੀ ਮੈਂ ਅੱਜ ਵੇਖੀਆਂ ਨੇ, ਕਿੱਥੇ ਦੇਖੀਆਂ, ਕਹਿਣ ਲੱਗੇ ਕਿਤੇ ਕਬਰਸਥਾਨ ਦੇ ਕੋਲੋਂ ਲੰਘਦੇ ਕੋਈ ਐਸੀ ਖੋਪਰੀ ਰੁਲਦੀ ਸੀ, ਕਿਸੇ ਸਰੀਰ ਦੀ ਬੜੇ ਸਮੇਂ ਦੀ ਮੌਤ ਹੋਈ ਸੀ, ਉਹਦੀ ਖੋਪਰੀ ਕਿਤੇ ਕਿਸੇ ਕਬਰ ਵਿੱਚੋਂ ਜਾਨਵਰਾਂ ਨੇ ਬਾਹਰ ਕੱਢ ਲਈ, ਮਾਸ ਖਾ ਲਿਆ, ਉਹਦੀ ਖੋਪਰੀ ਸੁੱਕ ਗਈ, ਹੱਡੀਆਂ ਰਹਿ ਗਈਆਂ, ਤਾਬੂਤ ਰਹਿ ਗਿਆ, ਤਾਂ ਅੱਖਾਂ ਵਾਲਾ ਜਿਹੜਾ ਥਾਂ ਸੀ ਉਹ ਖਾਲੀ ਪਿਆ ਸੀ। ਇਉਂ ਲੱਗਦਾ ਸੀ ਜਿਵੇਂ ਪੰਛੀਆਂ ਨੇ ਉੱਥੇ ਆਲ੍ਹਣੇ ਪਾਏ ਹੁੰਦੇ ਨੇ ਉਹਨਾਂ ਅੱਖਾਂ ਵਿੱਚ, ਔਰ ਉੱਥੇ ਆਪਣੇ ਬੱਚੇ ਉਹਨਾਂ ਨੇ ਪੈਦਾ ਕੀਤੇ। ਬਾਬਾ ਫਰੀਦ ਜੀ ਦੇ ਸਲੋਕਾਂ ਵਿੱਚ ਇਹ ਬਚਨ ਆਉਂਦੇ ਕਿ ਜਿੰਨੀ ਲੋਇਣੀ ਜੱਗ ਮੋਹਿਆ, ਜਿਨ੍ਹਾਂ ਅੱਖਾਂ ਨੇ ਸੰਸਾਰ ਨੂੰ ਮੋਹਲਿਆ ਸੀ, ਸੇ ਲੋਇਣ ਮੈਂ ਡਿੱਠ, ਅੱਜ ਮੈਂ ਉਹਨਾਂ ਅੱਖਾਂ ਨੂੰ ਦੇਖਿਆ ਹੈ, ਕੱਜਲ ਰੇਖ ਨਾ ਸਹਿੰਦਿਆਂ। ਜਿਹੜੀਆਂ ਅੱਖਾਂ ਸੁਰਮਾ ਪਾਉਣ ਵਾਲੀ ਰੇਖ ਸਲਾਈ ਦੀ ਦਰਦ ਵੀ ਨਹੀਂ ਸਨ ਸਹਿੰਦੀਆਂ, ਕੱਜਲ ਦਾ ਅਰਥ ਹੈ ਸੁਰਮਾ, ਰੇਖ ਦਾ ਅਰਥ ਹੈ ਉਹ ਸਲਾਈ ਜਿਹਦੇ ਨਾਲ ਸੁਰਮਾ ਪਾਇਆ ਜਾਂਦਾ। ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੋਏ ਬਹਿਠ, ਮੈਂ ਵੇਖਿਆ ਵੀ ਉੱਥੇ ਚਿੜੀਆਂ ਨੇ ਆਪਣੇ ਬੱਚੇ ਦਿੱਤੇ ਹੋਏ ਨੇ ਉਹਨਾਂ ਅੱਖਾਂ ਵਿੱਚ, ਉਸ ਖੋਪਰੀ ਦੇ ਅੰਦਰ। ਬੜੀ ਹੀ ਵਿਆਖਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬੰਦੇ ਦੇ ਸਰੀਰ ਦੀ। ਜ਼ਿਆਦਾਤਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ ਨਾ, ਵੈਸੇ ਅਸੀਂ ਜ਼ਿਆਦਾਤਰ ਸਮਾਜ ਦੀ ਵਿਆਖਿਆ ਕਰਦੇ ਹਾਂ, ਪਰ ਜਦੋਂ ਬਾਣੀ ਪੜ੍ਹੀਏ ਉਹਦੇ ਵਿੱਚ ਬਹੁਤਾ ਹਿੱਸਾ ਨਾਮ ਦੀ ਵਿਆਖਿਆ ਹੈ, ਦੂਜੇ ਨੰਬਰ 'ਤੇ ਬੰਦੇ ਦੇ ਦੇਹ ਦੀ ਸਰੀਰ ਦੀ ਵਿਆਖਿਆ, ਤੀਜੇ ਨੰਬਰ 'ਤੇ ਬੰਦੇ ਦੇ ਮਨ ਦੀ ਵਿਆਖਿਆ, ਤਿੰਨ ਚੀਜ਼ਾਂ ਦੀ ਵਿਆਖਿਆ ਜ਼ਿਆਦਾ ਹੈ ਗੁਰਬਾਣੀ ਵਿੱਚ। ਉਹਦਾ ਕਾਰਨ ਸੀ ਵੀ ਇਸ ਦੇਹ ਤੋਂ ਬੰਦੇ ਦਾ ਧਿਆਨ ਹਟੇ, ਇਹਦੇ ਬਾਰੇ ਸਮਝਾਇਆ ਜਾਏ ਵੀ ਇਹ ਕੀ ਹੈ, ਕਿਵੇਂ ਬਣਿਆ, ਕਾਹਦੇ ਨਾਲ ਤਿਆਰ ਕੀਤਾ ਗਿਆ। ਤਾਂ ਗੁਰੂ ਸਾਹਿਬ ਇਸ ਪੌੜੀ ਦੇ ਅੰਦਰ ਸਰੀਰ ਦੀ ਬਣਤਰ ਦੀ ਆਰੰਭਤਾ ਕਹਿ ਰਹੇ ਨੇ, ਹੁਕਮੀ ਹੋਵਣ ਆਕਾਰ ਪਹਿਲੇ ਪਹਿਰੇ ਰਹਿਣ ਕਹਿ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਬਾਸ, ਹੁਕਮ ਦੁਆਰਾ ਇਹਦੇ ਸਰੀਰ ਦੀ ਬਣਤਰ ਆਰੰਭ ਹੋਈ।
ਉਰਦ ਤਪ ਅੰਤਰ ਕਰੇ ਬਣ ਜਾ ਰਿਹਾ ਮਿੱਤਰਾ ਖਸਮ ਛੇਤੀ ਅਰਦਾਸ। ਅੰਦਰ ਇਹਨੇ ਜਨਮ ਤੋਂ ਪਹਿਲਾਂ ਤਪ ਕੀਤਾ, ਉਰਦ ਤਪ, ਉਰਦ ਦਾ ਮਤਲਬ ਪੁੱਠੇ ਹੋ ਕੇ ਤਪ ਕੀਤਾ। ਇਹ ਸਾਰੀ ਜਾਚ ਹੈ ਸੀ, ਇਹਨੂੰ ਜੁਗਤ ਸੀ, ਹੁਣ ਨਹੀਂ ਇਸ ਨੂੰ ਜਾਚ ਰਹੀ। ਬਸ ਇਹਦੀ ਗਲਤੀ ਹੈ ਕਿ ਜਿਹੜੀ ਚੀਜ਼ ਦੀ ਜਾਚ ਇਸ ਨੂੰ ਜਨਮ ਤੋਂ ਪਹਿਲਾਂ ਸੀ ਉਹ ਚੀਜ਼ ਅੱਜ ਇਹਦੇ ਕੋਲ ਨਹੀਂ ਰਹੀ। ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਛੇਤੀ ਅਰਦਾਸ। ਖਸਮ ਛੇਤੀ ਅਰਦਾਸ ਵਿਖਾਣੈ ਉਰਦ ਧਿਆਨ ਲਿਵ ਲਾਗਾ। ਉਰਦ ਦਾ ਮਤਲਬ ਸਿਰ ਦੇ ਵਿੱਚ ਇਹਦਾ ਧਿਆਨ ਲੱਗਾ ਹੋਇਆ ਸੀ। ਉਦੋਂ ਇਹ ਸਾਰੀ ਜੁਗਤ ਆਇਆ ਸੀ, ਬਸ ਹੁਣ ਭੁੱਲ ਗਿਆ। ਹੁਣ ਕਿਸੇ ਨੂੰ ਕਹੋ ਨਾਮ ਸਿਮਰਨ ਜਾਂ ਧਿਆਨ ਜਾਂ ਗੁਰੂ ਸਾਹਿਬ ਨੇ ਪਰਮਾਤਮਾ ਦੇ ਪਿਆਰ ਦੀ ਗੱਲ ਕੀਤੀ, ਉਹ ਕਹਿੰਦਾ ਹੈ ਤਾਂ ਥੋੜ੍ਹੇ ਜਿਹੇ ਬੰਦਿਆਂ ਦੀ ਗੱਲ ਹੈ, ਬਾਕੀ ਥੋੜ੍ਹੀ ਕਰ ਸਕਦੇ। ਪਰ ਗੁਰੂ ਸਾਹਿਬ ਕਹਿ ਰਹੇ ਨੇ ਜਨਮ ਤੋਂ ਪਹਿਲਾਂ ਬੰਦੇ ਨੂੰ ਅਰਦਾਸ ਕਰਨੀ ਵੀ ਆਉਂਦੀ ਸੀ, ਤਪ ਕਰਨਾ ਵੀ ਆਉਂਦਾ ਸੀ, ਧਿਆਨ ਲਾਉਣਾ ਵੀ ਆਉਂਦਾ ਸੀ। ਬਸ ਹੁਣ ਇਹ ਕਹਿੰਦਾ ਵੀ ਇਹ ਮੇਰਾ ਕਾਰਜ ਨਹੀਂ, ਇਹ ਹੋਰ ਕਿਸੇ ਬੰਦੇ ਦਾ ਕੰਮ ਹੈ, ਅਸੀਂ ਕਿਸੇ ਕੋਲੋਂ ਕਰਾ ਲਵਾਂਗੇ, ਅਸੀਂ ਮਾਇਆ ਦੇ ਕੇ, ਅਸੀਂ ਆਪ ਨਹੀਂ ਕਰਨਾ ਹੈ। ਤਾਂ ਇਸ ਤਰ੍ਹਾਂ ਬੰਦੇ ਨੇ ਬੜੀ ਵੱਡੀ ਗਲਤੀ ਕੀਤੀ ਕਿ ਜਿਹੜੀ ਜੁਗਤ ਇਹਦੇ ਕੋਲ ਜਨਮ ਤੋਂ ਪਹਿਲਾਂ ਹੈ ਸੀ ਧਿਆਨ ਨੂੰ ਜੋੜਨ ਦੀ, ਇੱਥੇ ਆ ਕੇ ਇਹਨੂੰ ਉਹ ਜੋੜਨਾ ਭੁੱਲ ਗਿਆ। ਬਸ ਇਸ ਮਿੱਟੀ ਦੀ ਦੇਹ ਦੇ ਵਿੱਚ ਦਿਨ ਰਾਤ ਇਹਦਾ ਧਿਆਨ ਚੱਲਦਾ, ਇਹਨੂੰ ਪਾਲਣਾ ਕਿਵੇਂ ਹੈ, ਇਹਨੂੰ ਖੋਣਾ ਕੀ ਹੈ, ਇਹਨੂੰ ਬਚਾਉਣਾ ਕਿਵੇਂ ਹੈ, ਇਹਨੂੰ ਸੁੰਦਰ ਕਿਵੇਂ ਰੱਖਣਾ, ਇਹਨੂੰ ਲੁਭਾਏ ਮਾਣ ਕਿਵੇਂ ਕਰਨਾ, ਇਹ ਸਾਰੀਆਂ ਚੀਜ਼ਾਂ ਵਿੱਚ ਆਦਮੀ ਫਸ ਗਿਆ। ਔਰ ਇਹਦੀ ਦੁੱਖ ਦਾ ਕਾਰਨ ਹੈ, ਜਿਉਂ ਹੀ ਕੋਈ ਆਦਮੀ ਹੁਕਮ ਵਿੱਚ ਸ਼ਬਦ ਦੇ ਅੰਦਰ ਬਾਣੀ ਨਾਲ ਜੁੜਦਾ ਹੈ ਤਾਂ ਉਹਦੀ ਸੁਰਤ ਜਿਹੜੀ ਹੈ ਸਰੀਰ ਤੋਂ ਉੱਚੀ ਉੱਠਣੀ ਸ਼ੁਰੂ ਹੋ ਜਾਂਦੀ ਹੈ, ਸਰੀਰ ਵਿੱਚ ਉਹਦਾ ਧਿਆਨ ਨਹੀਂ ਰਹਿੰਦਾ। ਇਹਨਾਂ ਨੂੰ ਤਿੰਨ ਤਰ੍ਹਾਂ ਦੇ ਧਾਰਮਿਕ ਲੋਕ ਕਹਿੰਦੇ ਨੇ, ਦਾਨੇ, ਦੀਵਾਨੇ ਔਰ ਮਸਤਾਨੇ। ਦਾਨੇ ਦਾ ਮਤਲਬ ਜਿਹੜੇ ਥੋੜ੍ਹਾ ਜਿਹਾ ਸਮਾਜਿਕ ਵੀ ਬਿਰਤੀ ਰੱਖਦੇ ਨੇ, ਦੀਵਾਨੇ ਦਾ ਮਤਲਬ ਜਿਹੜੇ ਜ਼ਿੰਦਗੀ ਦੇ ਅੱਧਾ ਕੁ ਸਮਾਂ ਜਿਹੜਾ 24 ਘੰਟਿਆਂ ਵਿੱਚੋਂ ਅੱਧਾ ਸਮਾਂ ਉਹਨਾਂ ਦੀ ਬਿਰਤੀ ਧਾਰਮਿਕ ਰਹਿੰਦੀ ਹੈ, ਯਾਨੀ ਕਿ ਅੱਧਾ ਸਮਾਂ ਉਹਨਾਂ ਦਾ ਜੀਵਨ ਨਾਮ ਵਿੱਚ ਲੱਗਾ ਰਹਿੰਦਾ ਅਤੇ ਅੱਧਾ ਕੁ ਸਮਾਂ ਸੰਸਾਰੀ ਰਹਿੰਦੇ ਨੇ। ਮਸਤਾਨੇ ਉਹਨਾਂ ਨੂੰ ਕਹਿੰਦੇ ਜਿਹੜੇ ਦਿਨ ਰਾਤ ਸਰੀਰ ਤੋਂ ਪਾਰ ਹੀ ਚਲੇ ਜਾਂਦੇ ਨੇ। ਤਾਂ ਇਹ ਤੋੜਨ ਵਾਸਤੇ ਇਹਦਾ ਅਭਿਆਸ ਜਿਹੜਾ, ਜਿਹਨੂੰ ਦੇਹ ਅਭਿਆਸ ਕਹਿੰਦੇ, ਵੀ ਬੰਦੇ ਸਰੀਰ ਦੇ ਵਿੱਚੋਂ ਇਹਦਾ ਧਿਆਨ ਥੋੜ੍ਹਾ ਜਿਹਾ ਹਟੇ, ਅਤੇ ਕੁਰਬਾਨੀਆਂ ਉਹ ਹੀ ਲੋਕ ਕਰ ਗਏ ਜਿਹੜੇ ਸਰੀਰ ਤੋਂ ਪਾਰ ਚਲੇ ਗਏ ਸਨ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਨਾ, ਉਹ ਇਕੱਲੇ ਸਿਪਾਹੀ ਅਤੇ ਸ਼ਹੀਦ ਨਹੀਂ ਸਨ। ਸਰੀਰ ਦੀ ਵੀ ਤਾਂ ਕੁਰਬਾਨੀ ਉਹ ਹੀ ਕਰੇਗਾ ਨਾ ਜਿਹੜਾ ਸਰੀਰ ਦੇ ਮੋਹ ਤੋਂ ਟੁੱਟ ਗਿਆ। ਭਾਈ ਤਾਰੂ ਸਿੰਘ ਜੀ ਵੱਲ ਵੇਖੋ ਕਿ 25 ਸਾਲ ਦੀ ਉਮਰ, ਲੋਕਾਂ ਨੇ ਬੜਾ ਸਮਝਾਇਆ, ਰਸਤੇ ਵਿੱਚ ਛਡਾਉਣ ਵਾਸਤੇ ਵੀ ਆਏ ਲੋਕ ਜਦੋਂ ਗ੍ਰਿਫਤਾਰ ਕੀਤੇ ਗਏ ਕਿ ਅਸੀਂ ਤੁਹਾਨੂੰ ਛਡਾ ਲੈਂਦੇ ਹਾਂ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਜ਼ਕਰੀਆ ਖਾਨ ਨੇ ਵੀ ਬਹੁਤ ਸਮਝਾਇਆ, ਹੋਰ ਵੀ ਲੋਕਾਂ ਨੇ ਕਿਹਾ ਵੀ 25 ਸਾਲ ਦੀ ਅਜੇ ਉਮਰ, ਇੰਨਾ ਤੁਹਾਡਾ ਸਰੀਰ ਸੁੰਦਰ, ਇਹਨੂੰ ਬਚਾਉਂਦੇ ਕਿਉਂ ਨਹੀਂ, ਇਸਲਾਮ ਕਬੂਲ ਕਰ ਲਓ, ਧਰਮ ਛੱਡ ਦਿਓ ਆਪਣਾ। ਤਾਂ ਉਹਨਾਂ ਨੇ ਕਿਹਾ ਵੀ ਇਹ ਮੈਂ ਇਹਦੇ ਨਾਲ ਮੋਹ ਤਾਂ ਕਰਾਂ ਜੇ ਮੇਰੀ ਇਹਦੇ ਵਿੱਚ ਪਕੜ ਹੋਵੇ ਸਰੀਰ ਵਿੱਚ। ਇਹ ਗੱਲ ਠੀਕ ਹੈ ਵੀ ਸਰੀਰ ਨੂੰ ਰੱਖਣਾ ਚੰਗੀ ਗੱਲ ਹੈ, ਪਰ ਸ਼ਹੀਦ ਵੀ ਉਹ ਹੀ ਹੋਏ, ਕੁਰਬਾਨੀਆਂ ਵੀ ਉਹਨਾਂ ਨੇ ਕੀਤੀਆਂ ਜਿਨ੍ਹਾਂ ਨੇ ਨਾਮ ਵਿੱਚ ਜੁੜ ਕੇ ਸਰੀਰ ਤੋਂ ਮੋਹ ਉੱਚਾ ਕਰ ਲਿਆ। ਜਿਹੜਾ ਸਰੀਰ ਵਿੱਚ ਫਸਿਆ ਹੋਇਆ ਕਿੱਥੇ ਕੁਰਬਾਨੀ ਕਰੇਗਾ। ਜਿਹੜਾ ਅੱਜ ਦਾ ਸਾਡਾ ਸਿਲਸਿਲਾ ਹੈ, ਇਹਦੇ ਵਿੱਚ ਕੁਰਬਾਨੀ ਕਿੰਨਾ ਲੋਕਾਂ ਨੇ, ਕਿਹੜੇ ਲੋਕ ਕਰ ਸਕਦੇ ਜਾਂ ਕਿੰਨਾ ਨੇ ਕੀਤੀ। ਹੁਣ ਜਿਨ੍ਹਾਂ ਕੋਲ ਸਰੀਰ ਦੀ ਸੁੱਖ ਬਹੁਤੇ ਨੇ, ਰਹਿਣ ਸਹਿਣ ਹੀ ਇਹਨਾਂ ਪਦਾਰਥਾਂ ਨਾਲ ਲੱਦਿਆ ਪਿਆ ਹੈ, ਤਾਂ ਉਹ ਬੰਦੇ ਨੂੰ ਕਹੋ ਵੀ ਇਹ ਕੁਰਬਾਨੀ ਕਰੇਗਾ, ਕਿਵੇਂ ਕਰੇਗਾ ਉਹ, ਅਤੇ ਪਦਾਰਥਾਂ ਦੇ ਸਰੀਰ ਦੇ ਮੋਹ ਵਿੱਚ ਫਸਿਆ ਹੋਇਆ। ਤਾਂ ਸ਼ਹੀਦ ਵੀ ਉਹ ਹੀ ਹੋਏ, ਕੁਰਬਾਨੀਆਂ ਵੀ ਉਹਨਾਂ ਨੇ ਕੀਤੀਆਂ ਜਿਨ੍ਹਾਂ ਨੇ ਆਪਣੇ ਜੀਵਨ ਦੌਰਾਨ ਗੁਰੂ ਦੇ ਹੁਕਮ 'ਤੇ ਤੁਰ ਕੇ
अपना मोह जिहड़ा सी शरीर तो उच्चा किया। इस करके गुरु साहब ये गल समझा रहे ने, कहिंदे हुक्मी होमन आकार ये जिहड़े आकार शरीर बने ने अकाल पुरख वाहगुरु के शब्द द्वारा हुक्म द्वारा घड़े गए। हुक्म ना कहा जाए वो किवें घड़िया उन्हूं भाषा विच उस तरह नहीं कहा जा सकता, उन्हूं बयान नहीं किया जा सकता भी किवें ये हुक्म जिहड़ा है इत्थे ब्रह्मांड दे विच वरतदा है, किवें शरीरां दी घाट घड़दा है। फिर सतगुरु ने बचन किते कहन लगे हुक्मी होवन जी, जिन्हें भी फिर जीव ने शरीरां दे विच जिंद पाई गई वह भी हुक्म द्वारा ही पाई जाती है। हुक्म मिले वड्याई अकाल पुरख वाहगुरु, फिर इत्थे वड्याई दे अर्थ ने परमात्मा दी उस्तत नाम दी दात, इत्थे ध्यान देना। इत्थे वड्याई दे अर्थ संसार दी शोहरत नहीं। सारी पौड़ी नूं तरतीब बार लैके तुरीए ते अर्थ समझ विच आउणगे। हुक्म नाल आकार बनिया शरीर बनिया, फिर हुक्म द्वारा इहदे विच जिंद पाई गई। ये सारी प्रक्रिया किवें होई इस नूं क्या नहीं जा सकता। फिर जदों अकाल पुरख वाहगुरू ने शरीर घड़िया ते विच जिंद पा दित्ती ते फिर इहदे अंदर एक खुराक पाई, परमात्मा दी वड्याई करन दा तरीका पाया, इहदे विच नाम दी दात शरीर विच पा दित्ती। नवनिध अमृत प्रभ का नाम देही मैं इसका विश्राम, ये तीन चीज़ां कठियां करके पा दित्ती शरीर जिंद और जिंद विच उस्तत करन दी भुख, ये तीन चीज़ां हुक्म द्वारा शरीर विच पाईयां। हुण वो जिहड़ी वड्याई करन दी जिहड़ी अंदर दात सी पा तां दित्ती, पर इत्थे जन्म लैण तों बाद जदों बाहरों संगत मिली ना, जिवें जिवें दी संगत मिली, जिन्हां नूं संगत मिली अध्यात्मक रूहानियत भरी, उन्होंने तो उस वड्याई रूपी मिली हुई दात की वरतों कर ली, वड्याई की, परमात्मा का नाम जपया, तो हुक्म द्वारा उन्होंने एक पदवी मिली, उन्होंने कहिंदे उत्तम पदवी। हुक्मी उत्तम वो बड़े उत्तम हो गए, उत्तम का अर्थ उन्हों का जीवन उच्चा हो गया। हुक्म द्वारा उन्होंने वड्याई भी उच्ची हो गई, उन्होंने शोभा भी महान हो गई। हुक्मी उत्तम नीच ते कुछ लोग जड़े सन उन्होंने शरीर ते जिंद प्राप्त करन तो बाद उस मिली हुई जड़ी उस्तत दी दात सी उहदी वरतों ना कीती शरीर दे अंदर, वो नीच हो गए, नीवे चले गए। नीच का मतलब उन्हां दी सुरत शरीर विच ही खुब गई, वो खाण पीण वेखण सुनन माया इकट्ठी करन इन्हां रसां दे विच डुब गए ते वो नीच हो गए, नाम तो टुट गए, दूर चले गए। फिर उस हुक्म द्वारा, क्योंकि एक अदृष्ट कलम बंदे दे सिर ते है, उन्हें बंदे दे इन्हां दोवां कर्मां नूं लिख लिया। जिन्हां ने ते उत्तम कर्म किया, उत्तम दा अर्थ वड्याई की परमात्मा दी, उन्हां दा भी लिख लिया उस हुक्म रूपी कलम ने कि इन्हां मनुखां ने अकाल पुरख वाहगुरु की वड्याई की है जिहड़ी इन्हां दे शरीरां विच उन्हें पा के भेजिया सी। हुक्म लिख, हुक्म ने लिख लिया की लिखिया कि इन्हां ने वह वड्याई की वरतों कर ली, नाम जपया है। जिन्हां ने नहीं जपया उन्हां दा भी लिख लिया भी इन्हां ने अकाल पुरख वल्लों मिले हुए इस तोहफे की वरतों ठीक नहीं कीती। शरीर मिलिया सी, जिंद मिली सी ते वड्याई मिली सी, तीन चीज़ां, पर इन्हां ने शरीर जिंद पा के वड्याई नहीं कीती, नाम नहीं जपया, उन्हां दा भी उस हुक्म ने लिख लिया। फिर जिन्हां ने उस वड्याई की वरतों की उन्हां नूं सुख की प्राप्ति, आनंद की प्राप्ति हो गई। जिन्हां ने उस नाम की वरतों नहीं सी कीती उन्हां नूं दुख की प्राप्ति हुई, यानी कि तृष्णा की प्राप्ति हो गई। हुक्म लिख दुख सुख पाई है, फिर इसे द्वारा उन्हां नूं दुख ते सुख की प्राप्ति होंदी है।
ਹੁਣ ਇੱਥੇ ਦੁੱਖ ਅਤੇ ਸੁੱਖ ਦੀ ਪਰਿਭਾਸ਼ਾ ਆਪਣੀ ਹੈ। ਸਰੀਰ ਦੇ ਦੁੱਖ ਆਪਣੇ ਨੇ, ਮਨ ਦੇ ਆਪਣੇ ਨੇ, ਜੀਵਨ ਆਤਮਾ ਦੇ ਆਪਣੇ ਹਨ। ਜਿਹੜਾ ਧਾਰਮਿਕ ਮਨੁੱਖ ਉਹ ਸਰੀਰ ਦੇ ਦੁੱਖਾਂ ਨੂੰ ਬਹੁਤੇ ਵੱਡੇ ਦੁੱਖ ਨਹੀਂ ਸਮਝਦਾ। ਉਹਦੀ ਜੀਵਨ ਵਿੱਚ ਦੁੱਖ ਅਤੇ ਸੁੱਖ ਦੀ ਵਿਆਖਿਆ ਤਬਦੀਲ ਹੋ ਜਾਂਦੀ, ਬਦਲ ਜਾਂਦੀ ਹੈ, ਕਿਉਂਕਿ ਉਹ ਸਾਰਾ ਆਪਣੇ ਆਪ ਨੂੰ ਬਦਲ ਦਿੰਦਾ। ਜਿਵੇਂ ਹੁਣ ਗਰਮੀ ਦੇ ਅੰਦਰ ਛਾਂ ਜਿਹੜੀ ਹੈ ਸੁਖਦਾਈ ਹੈ, ਪਰ ਇਸੇ ਛਾਂ ਦੀ ਵਰਤੋਂ ਤੁਸੀਂ ਠੰਡ ਵਿੱਚ ਕਰੋ, ਸਰਦੀ ਵਿੱਚ ਕਰੋ, ਇਹ ਛਾਂ ਦੁੱਖ ਦੇਵੇਗੀ। ਚੀਜ਼ ਇੱਕੋ ਹੈ, ਰੂਪ ਉਹਦੇ ਦੋ ਨੇ, ਇੱਕ ਸਮੇਂ ਵਿੱਚ ਉਹ ਸੁੱਖ ਹੈ, ਇੱਕ ਸਮੇਂ ਵਿੱਚ ਦੁੱਖ ਹੈ। ਇਸੇ ਤਰ੍ਹਾਂ ਤਪਸ਼ ਹੈ, ਧੁੱਪ ਹੈ। ਜੇ ਉਹ ਧੁੱਪ ਗਰਮੀ ਵਿੱਚ ਆਦਮੀ 'ਤੇ ਪੈਂਦੀ ਹੈ ਤਾਂ ਦੁਖਦਾਈ ਹੈ, ਜੇ ਉਹ ਠੰਡ ਵਿੱਚ ਧੁੱਪ ਪਏਗੀ ਤਾਂ ਨਿੱਘ ਦੇਵੇਗੀ, ਆਰਾਮ ਦੇਵੇਗੀ। ਜਿਨ੍ਹਾਂ ਨੇ ਆਪਣੇ ਜੀਵਨ ਦੀ ਜੁਗਤ ਸਿੱਖ ਲਈ ਤਾਂ ਉਹਨਾਂ ਵਾਸਤੇ ਦੁੱਖ ਵੀ ਸੁੱਖ ਬਣ ਗਏ। ਯਾਨੀ ਕਿ ਧੁੱਪ ਜਿਹੜੀ ਗਰਮੀ ਵਿੱਚ ਦੁਖਦਾਈ ਸੀ, ਜਦੋਂ ਉਹਨਾਂ ਦੇ ਜੀਵਨ ਵਿੱਚ ਠੰਡ ਵੱਧ ਗਈ ਤਾਂ ਉਹਨਾਂ ਦੇ ਦੁੱਖ ਵੀ ਤਬਦੀਲ ਹੋ ਗਏ। ਦੁੱਖ ਜਿਹੜੇ ਨੇ ਸੁੱਖ ਦਾ ਰੂਪ ਧਾਰਨ ਕਰ ਗਏ, ਦੁੱਖ ਦਾਰੂ ਬਣ ਗਿਆ, ਉਹਨਾਂ ਦੀ ਦਵਾਈ ਬਣ ਗਈ। ਤਾਂ ਦੂਜੇ ਪਾਸੇ ਜਿਹੜਾ ਮਨਮੁੱਖ ਸੀ, ਉਹਨਾਂ ਵਾਸਤੇ ਸੁੱਖ ਵੀ ਰੋਗ ਬਣ ਗਏ। ਇਹ ਆਦਮੀ ਦੇ ਆਪਣੇ ਜੀਵਨ 'ਤੇ ਖੜਾ ਹੈ। ਦੁੱਖ ਸੁੱਖ ਦੁਨੀਆਂ ਵਿੱਚ ਕਿਤੇ ਕੋਈ ਹੈ ਹੀ ਨਹੀਂ ਹੈ, ਨਾ ਸੁੱਖ ਹੈ ਨਾ ਦੁੱਖ ਹੈ, ਦੋਵੇਂ ਆਰਜ਼ੀ ਤੌਰ 'ਤੇ ਨੇ। ਜਿੱਦਣ ਕਿਸੇ ਦਾ ਜੀਵਨ ਪੂਰਾ ਗੁਰੂ ਦੇ ਹੁਕਮ ਵਿੱਚ ਚੱਲ ਪੈਂਦਾ ਹੈ ਤਾਂ ਸਾਰੀਆਂ ਪ੍ਰਸਥਿਤੀਆਂ ਜੀਵਨ ਦੀਆਂ, ਰਹਿਣ ਸਹਿਣ ਦੇ ਢੰਗ, ਮਹਿਸੂਸ ਕਰਨ ਦੇ ਸਾਰੇ ਢੰਗ ਤਰੀਕੇ ਤਬਦੀਲ ਹੋ ਜਾਂਦੇ ਨੇ, ਬਦਲ ਜਾਂਦਾ ਸਾਰਾ ਕੁਝ। ਤਾਂ ਉਹ ਆਦਮੀ ਫਿਰ ਆਪਣੇ ਪਿਛਲੇ ਜੀਵਨ ਨੂੰ ਵੇਖ ਕੇ ਇੱਕ ਵਿਆਖਿਆ ਕਰਦਾ ਵੀ ਪਿਛਲਾ ਜੀਵਨ ਬਿਲਕੁਲ ਪਾਗਲਾਂ ਵਰਗਾ ਸੀ, ਨੀਂਦ ਵਿੱਚ, ਬੇਹੋਸ਼ੀ ਵਿੱਚ, ਗਲਤ ਵਿਆਖਿਆ ਸੀ ਸਾਰੇ ਜੀਵਨ ਦੀ। ਤਾਂ ਹਜ਼ੂਰ ਨੇ ਕਿਹਾ, ਹੁਕਮ ਲਿਖ ਦੁੱਖ ਸੁੱਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ਼। ਜਿਨ੍ਹਾਂ ਨੇ ਉਸ ਮਿਲੀ ਹੋਈ ਵਡਿਆਈ ਦੀ ਇਸ ਸਾਰੀ ਪੌੜੀ ਨੂੰ ਸਮਝਣ ਵਾਸਤੇ ਇਹਨਾਂ ਦੋ ਲਫਜ਼ਾਂ ਨੂੰ ਨਾਲ ਲੈ ਕੇ ਤੁਰਨਾ ਕਿ ਹੁਕਮ ਮਿਲੇ ਵਡਿਆਈ। ਵਡਿਆਈ ਦੇ ਅਰਥ ਸੰਸਾਰ ਦੀ ਸ਼ੋਹਰਤ ਨਹੀਂ, ਵਡਿਆਈ ਦੇ ਅਰਥ ਨੇ ਬੰਦਗੀ, ਨਾਮ। ਜਿਨ੍ਹਾਂ ਨੇ ਪਰਮਾਤਮਾ ਦੀ ਵਡਿਆਈ ਕੀਤੀ, ਬੰਦਗੀ ਕੀਤੀ, ਉਹਨਾਂ ਨੂੰ ਇੱਕ ਨਾ ਹੁਕਮੀ ਬਖਸ਼ੀਸ਼, ਪਰਮਾਤਮਾ ਦੀ ਬਖਸ਼ਿਸ਼ ਮਿਲੀ। ਜਿਨ੍ਹਾਂ ਨੇ ਵਡਿਆਈ ਦੀ, ਨਾਮ ਦੀ ਵਰਤੋਂ ਨਾ ਕੀਤੀ, ਇੱਕ ਹੁਕਮੀ ਸਦਾ ਭਵਾਈਐ, ਉਹ ਉੱਜੜ ਰਹੇ ਪੈ ਗਏ, ਦੂਰ ਚਲੇ ਗਏ, ਆਪਣੇ ਕੇਂਦਰ ਤੋਂ ਪਾਸੇ ਹੋ ਗਏ। ਉਹ ਭਾਉਂਦੇ ਰਹੇ, ਭਾਵ ਭਟਕਦੇ ਰਹੇ। ਹੁਕਮੈ ਅੰਦਰ ਸਭ ਕੋ, ਜਿਨ੍ਹਾਂ ਮਨੁੱਖਾਂ ਨੇ ਹੁਕਮ ਦੁਆਰਾ ਮਿਲੇ ਹੋਏ ਸਰੀਰ, ਜਿੰਦ ਔਰ ਮਿਲੀ ਹੋਈ ਵਡਿਆਈ, ਬੰਦਗੀ ਕੀਤੀ, ਨਾਮ ਜਪਿਆ, ਉਹਨਾਂ ਦੀ ਕੀਤੀ ਹੋਈ ਕਮਾਈ ਦੁਆਰਾ ਫਿਰ ਜਿਹੜੀ ਗੁਰੂ ਦੀ ਬਖਸ਼ਿਸ਼ ਮਿਲੀ ਉਹਨਾਂ ਨੂੰ, ਇੱਕ ਨਾ ਹੁਕਮੀ ਬਖਸ਼ਿਸ਼ ਮਿਲੀ, ਤਾਂ ਉਸ ਬਖਸ਼ਿਸ਼ ਦੇ ਅੰਦਰੋਂ ਇੱਕ ਗਿਆਨ ਦੀ ਦਾਤ ਮਿਲੀ। ਜਿਹੜਾ ਗੁਰਮਤਿ ਦੇ ਅੰਦਰ ਗਿਆਨ ਹੈ ਉਹ ਬਖਸ਼ਿਸ਼ ਤੋਂ ਬਾਅਦ ਆਉਂਦਾ ਹੈ। ਜਿਸ ਗਿਆਨ ਦੁਆਰਾ ਭਗਤਾਂ ਨੇ ਬਾਣੀ ਉਚਾਰੀ, ਸਾਰਾ ਸਾਨੂੰ ਦੱਸਿਆ, ਜੀਵਨ ਦਾ ਢੰਗ ਭੇਦ ਦੱਸੇ, ਇਹ ਗਿਆਨ ਬਾਹਰਲੀਆਂ ਪੋਥੀਆਂ ਵਿੱਚੋਂ ਨਹੀਂ ਆਇਆ। ਤੁਸੀਂ ਕਬੀਰ ਜੀ ਦਾ ਜੀਵਨ ਪੜ੍ਹ ਕੇ ਵੇਖੋ, ਇਹ ਤਾਂ ਮਿਲ ਜਾਏਗਾ। ਨਾਮਦੇਵ ਜੀ ਦੇ ਜੀਵਨ ਵਿੱਚੋਂ, ਕਬੀਰ ਜੀ ਦੇ ਜੀਵਨ ਵਿੱਚੋਂ ਇਹ ਤਾਂ ਮਿਲੇਗਾ ਜ਼ਰੂਰ ਵੀ ਕਬੀਰ ਦੇ ਘਰ ਖੱਡੀ ਲੱਗੀ ਸੀ, ਨਾਮਦੇਵ ਦੇ ਘਰ ਕੱਪੜੇ ਰੰਗਣ ਵਾਲਾ ਮੱਟ ਪਿਆ ਸੀ, ਇਹ ਤਾਂ ਮਿਲੇਗਾ। ਪਰ ਕੋਈ ਪੰਨਾ ਇਹ ਨਹੀਂ ਬੋਲੇਗਾ ਵੀ ਕਬੀਰ ਦੇ ਘਰ ਬੜੀ ਵੱਡੀ ਲਾਇਬ੍ਰੇਰੀ ਸੀ, ਕਿਤੇ ਲਿਖਿਆ ਨਹੀਂ ਹੋਇਆ, ਹੈ ਹੀ ਨਹੀਂ ਸੀ ਉਸ ਥਾਂ 'ਤੇ। ਉਸ ਥਾਂ 'ਤੇ ਲਾਇਬ੍ਰੇਰੀ ਨਹੀਂ ਸੀ। ਹਾਂ, ਇਹਦੇ ਅਰਥ ਇਹ ਨਾ ਸਮਝਣਾ ਵੀ ਪੜ੍ਹਨਾ ਨਹੀਂ ਚਾਹੀਦਾ। ਉਹ ਇੱਕ ਤਰੀਕਾ, ਇੱਕ ਥਾਂ ਹੈ ਜਿੱਥੋਂ ਸ਼ੁਰੂ ਕੀਤਾ ਜਾ ਸਕਦਾ ਦੂਜੇ ਗਿਆਨ ਨੂੰ ਸਮਝਣ ਵਾਸਤੇ। ਪਰ ਜੇ ਸਮਝਿਆ ਵੀ ਲਾਇਬ੍ਰੇਰੀ ਵਿੱਚ ਰੱਬ ਰਹਿੰਦਾ ਹੈ ਤਾਂ ਬੜੀ ਵੱਡੀ ਭੁੱਲ ਹੋ ਜਾਏਗੀ, ਇਹ ਉਹਦੀ ਗਲਤੀ ਹੋਵੇਗੀ। ਤਾਂ ਉਹਨਾਂ ਨੇ ਜਦੋਂ ਉਹਨਾਂ ਨੂੰ ਕਈ ਲੋਕ ਗ੍ਰੰਥ ਦੇ ਵੀ ਗਏ ਤਾਂ ਉਹਨਾਂ ਨੇ ਰੱਖ ਦਿੱਤੇ। ਤਾਂ ਉਹ ਐਸੇ ਲੋਕ ਸਨ
ਉਹ ਨਹੀਂ ਸਨ ਬੋਲਦੇ ਜੋ ਕਿਸੇ ਥਾਂ ਤੋਂ ਪੜ੍ਹਦੇ ਸੀ, ਸਗੋਂ ਲੋਕਾਂ ਨੂੰ ਆਪਣੇ ਧਰਮਾਂ ਦੇ ਅਰਥ ਉਹਨਾਂ ਦੀਆਂ ਗੱਲਾਂ ਸੁਣ ਕੇ ਕਰਨੇ ਪੈਂਦੇ ਸਨ ਵੀ ਸਾਡੇ ਧਰਮ ਦੇ ਅਰਥ ਕੀ ਬਣਦੇ ਨੇ, ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ। ਤਾਂ ਇਸ ਤਰ੍ਹਾਂ ਦਾ ਹੁਕਮ ਹੈ, ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜਿਨ੍ਹਾਂ ਨੂੰ ਇਸ ਦਾਤ ਦੀ ਪ੍ਰਾਪਤੀ ਹੋ ਗਈ, ਨਾਨਕ ਹੁਕਮ ਹੈ ਜੇ ਬੁੱਝੈ, ਜਿਨ੍ਹਾਂ ਨੇ ਇਸ ਬੁਝਾਰਤ ਨੂੰ, ਇਸ ਵਿਵੇਕ ਬੁੱਧੀ ਨੂੰ, ਇਸ ਗਿਆਨ ਨੂੰ ਪਾ ਲਿਆ, ਤਾਂ ਹਉਮੈ ਕਹੇ ਨਾ ਕੋਏ। ਉਹਨਾਂ ਦੀ ਨਿਸ਼ਾਨੀ ਕੀ ਹੈ ਕਿ ਇਹਨਾਂ ਨੇ ਹੁਕਮ ਨੂੰ ਬੁੱਝ ਲਿਆ ਹੈ। ਉਹਨਾਂ ਦੇ ਅੰਦਰ ਫਿਰ ਇਹ ਕੋਈ ਸੰਸਾਰ ਦੀ ਪਕੜ ਨਾ ਰਹੀ। ਹਉਮੈ ਦਾ ਅਰਥ ਹੈ ਸੰਸਾਰ ਦੀ ਪਕੜ, ਉਹ ਕਿਸੇ ਚੀਜ਼ ਨੂੰ ਫਿਰ ਫੜਦੇ ਨਹੀਂ। ਜੋ ਕੁਝ ਸੁਭਾਵਿਕ ਉਹਨਾਂ ਨੂੰ ਮਿਲਿਆ ਹੈ ਉਹ ਵੀ ਪ੍ਰਵਾਨ ਹੈ, ਉਹਨੂੰ ਤਿਆਗਦੇ ਵੀ ਨਹੀਂ। ਜੋ ਕੁਝ ਸਹਿਜ ਸੁਭਾਅ ਮਿਲ ਗਿਆ ਨਾ, ਉਹਨੂੰ ਛੱਡਣਾ ਵੀ ਨਹੀਂ। ਗੁਰਮਤ ਇਹ ਨਹੀਂ ਕਹਿੰਦੀ ਵੀ ਯਤੀਮ ਬਣ ਜਾਓ, ਜਿਹੜੇ ਤੁਹਾਡੇ ਅਧਿਕਾਰ ਨੇ ਉਹਨਾਂ ਨੂੰ ਵੀ ਛੱਡ ਦਿਓ, ਨਹੀਂ। ਜਿਹੜਾ ਤੁਹਾਨੂੰ ਰੱਬ ਵੱਲੋਂ ਮਿਲ ਰਿਹਾ ਸਹਿਜ ਸੁਭਾਅ, ਬਖਸ਼ਿਸ਼ ਦੇ ਰੂਪ ਵਿੱਚ ਆ ਰਿਹਾ, ਉਹਨੂੰ ਤਿਆਗਣਾ ਵੀ ਹੰਕਾਰ ਹੈ, ਖਿਆਲ ਰੱਖਣਾ। ਕਈ ਵਾਰੀ ਤਿਆਗ ਵੀ ਹੰਕਾਰ ਬਣ ਜਾਂਦਾ, ਇਹ ਵੀ ਸਾਡਾ ਤਿਆਗ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਨਾ ਵੀ ਇਹ ਵੇਖੋ ਗੁਰੂ ਕਾ ਲੰਗਰ ਹੈ। ਕਈ ਲੋਕ ਕਹਿੰਦੇ ਨੇ ਜੀ ਅਸੀਂ ਨਹੀਂ ਗੁਰੂ ਘਰ ਦੇ ਦਾ ਪ੍ਰਸ਼ਾਦਾ ਛਕਦੇ ਜੀ, ਕਿਉਂ ਸਾਡੇ ਘਰ ਬਹੁਤ ਹੈ, ਭਾਰ ਚੜ੍ਹ ਜਾਏਗਾ ਸਾਡੇ 'ਤੇ ਬੜੇ। ਜਦੋਂ ਉਹਨਾਂ ਨੂੰ ਕੋਈ ਇੱਕ ਪ੍ਰਸ਼ਾਦਾ ਜਾਂ ਥੋੜ੍ਹੀ ਜਿਹੀ ਚਾਹ ਦਾ ਕੱਪ ਦੇਣ ਦਾ ਯਤਨ ਕਰਦਾ ਤਾਂ ਚਿਹਰੇ ਵੱਲ ਦੇਖੋ ਬੜਾ ਭਰਿਆ ਹੋਇਆ ਹੰਕਾਰ ਨੂੰ, ਨਹੀਂ ਨਹੀਂ ਅਸੀਂ ਨਹੀਂ ਲੈਣਾ ਚਾਹੁੰਦੇ। ਪਰ ਉੱਥੇ ਪਤਾ ਨਹੀਂ ਵੀ ਇਹ ਤਿਆਗ ਹੀ ਹੰਕਾਰ ਬਣ ਗਿਆ। ਉੱਥੇ ਤਿਆਗ ਹੰਕਾਰ, ਹੰਕਾਰ ਦੇ ਹਉਮੈ ਦੇ ਰੂਪ ਇੰਨੇ ਨੇ, ਕੱਪੜੇ ਇੰਨੇ ਨੇ ਵੀ ਬੰਦਾ ਬਚਦਾ ਬੜੀ ਮੁਸ਼ਕਲ ਹੈ। ਜਿਨ੍ਹਾਂ ਨੇ ਤਾਂ ਲਾਲਚ ਕਰਕੇ ਖਾ ਲਿਆ, ਉਹਨਾਂ ਨੂੰ ਕਹਿ ਦਿੱਤਾ, ਆਪਾਂ ਸ਼ਬਦ ਵਰਤਣਿਆ ਵੀ ਗੁਰੂ ਘਰ ਦਾ ਧਾਨ ਖਾਂਦਾ ਹੈ, ਮਸੰਦ ਕਹਿ ਦਿੱਤਾ ਪੁਰਾਣੇ ਵਿੱਚ ਦੁਣੀ ਚੰਦ ਨੂੰ ਵੀ ਉਹ ਲੰਗਰ ਵਿੱਚ ਬਹੁਤ ਗੇੜਾ ਰੱਖਦਾ ਸੀ। ਉਹ ਤਾਂ ਇੱਕ ਤਰ੍ਹਾਂ ਦੀ ਨੀਵੀਂ ਜੀਵਨ ਜੁਗਤ ਹੋ ਗਈ, ਅਤੇ ਦੂਜੇ ਨੇ ਬਿਲਕੁਲ ਹੀ ਤਿਆਗ ਦਿੱਤਾ, ਇਸ ਕਰਕੇ ਉਹ ਹੰਕਾਰੀ ਹੋ ਗਿਆ। ਤਾਂ ਗੁਰੂ ਅਮਰਦਾਸ ਜੀ ਨੇ ਕਿਹਾ ਸੀ ਵੀ ਜਿਹਨੇ ਮੇਰੇ ਕੋਲ ਆਉਣਾ ਭਾਵੇਂ ਇੱਕ ਗਰਾਈ ਇੱਕ ਪ੍ਰਸ਼ਾਦਾ, ਪਹਿਲਾਂ ਪੰਗਤ ਫਿਰ ਸੰਗਤ। ਹਾਂ, ਇਹਨੂੰ ਪ੍ਰਸ਼ਾਦ ਕਿਹਾ ਹੀ ਤਾਂ ਪ੍ਰਸ਼ਾਦਾ, ਪ੍ਰਸ਼ਾਦ ਦੇ ਮਤਲਬ ਹੁੰਦੇ ਨੇ ਜਿਹੜਾ ਭੁੱਖ ਮਿਟਾਉਣ ਵਾਸਤੇ ਨਾ ਖਾਧਾ ਜਾਏ। ਇੱਕ ਗੱਲ ਯਾਦ ਰੱਖਣਾ ਕਿ ਗੁਰੂ ਘਰ ਦਾ ਜਿਹੜਾ ਲੰਗਰ ਹੈ ਉਹ ਸਿਰਫ ਇੰਨਾ ਕੁ ਹੀ ਪ੍ਰਸ਼ਾਦ ਦੇ ਅਰਥ ਹੀ ਇਹ ਨੇ ਉਹਨਾਂ ਵਰਤਣਾ ਜਿਹਦੇ ਨਾਲ ਸਰੀਰ ਚੱਲੇ, ਸਿਰਫ ਇਹ ਨਹੀਂ ਕਿ ਉਹਦੀ ਇੰਨੀ ਵਰਤੋਂ ਕਰ ਲੈਣੀ ਵੀ ਪਰਤ ਕੇ ਜਾਗ ਨਾ ਆਏ ਆਦਮੀ ਨੂੰ, ਫਿਰ ਉਹ ਜੀਵਨ ਨੂੰ ਗਲਤ ਰਾਹਾਂ 'ਤੇ ਲੈ ਕੇ ਜਾਏਗਾ। ਤਾਂ ਪ੍ਰਸ਼ਾਦ ਦੇ ਅਰਥ ਹੰਕਾਰ ਕਈ ਤਰ੍ਹਾਂ ਦਾ। ਜਿਨ੍ਹਾਂ ਨੇ ਨਾਨਕ ਹੁਕਮ ਹੈ ਜੇ ਬੁੱਝੈ, ਜਿਨ੍ਹਾਂ ਨੇ ਅਕਾਲ ਪੁਰਖ ਦੇ ਹੁਕਮ ਨੂੰ ਬੁੱਝ ਲਿਆ, ਉਹ ਸਾਰੀ ਤਰ੍ਹਾਂ ਦੇ ਹੰਕਾਰਾਂ ਤੋਂ ਮੁਕਤ ਹੋ ਜਾਂਦੇ ਨੇ, ਸਾਰੀ ਤਰ੍ਹਾਂ ਦੀ ਹਉਮੈ ਤੋਂ ਛੁੱਟ ਜਾਂਦੇ ਨੇ। ਉਸ ਹੁਕਮ ਨੂੰ ਬੁੱਝਿਆ ਜਾ ਸਕਦਾ ਕੇਵਲ ਅਕਾਲ ਪੁਰਖ ਦੇ ਨਾਮ ਦੁਆਰਾ।